सत श्री अकाल जी। द खालस टीवी देखने वाले देश दुनिया के साडे सारे दर्शकों का बहुत बहुत स्वागत है। पंजाब दीआं खास खबरां दे खास बुलेटिन दे नाल मैं हरशरण कौर। अज 23 अगस्त है, दिन मंगलवार है। नानक शाही संमत 554 के मुताबिक अज 7 भादों है। खबरां दे इस खास बुलेटिन दे विच तुहानूं सारियां वड्डियां ताज़ा ते अहम खबरां दसदे हां। पंजाब की सब तो वड्डी सियासी खबर यह है कि लुधियाणा दे विच होए टेंडर घोटाले दे विच विजिलेंस ने साबका कैबिनेट मंत्री भारत भूषण आशू नूं गिरफ्तार कर लिया। कल देर शाम विजिलेंस की टीम ने आशू नूं उदों गिरफ्तार किया जदों ओह मॉल रोड ते एक सैलून दे विच वाल कटवा रहे सन। इस दौरान लुधियाणा तो कांग्रेस के लोग सभा मैंबर रवनीत सिंह बिट्टू ने आशू की गिरफ्तारी का तिखा विरोध किया और विजिलेंस अधिकारियों के नाल बहस भी की। गुस्से में आए बिट्टू ने विजिलेंस अधिकारियों को अपने पछाण दसन दे लई कहा और गिरफ्तारी का वारंट भी मंगया। नाल ही बिट्टू ने सारे कांग्रेस वर्करां ते लीडरां नूं विजिलेंस दफ्तर के बाहर कट्ठे होने का सद्दा भी दिता। क्योंकि सानू पता सी असीं नाल ही खड़े सी, जदों इह आउणगे वी असीं इहनां नूं फड़ांगे। ते हुण आप इह यार हद हो गई, पंजाब च पंजाबी ओ दुश्मन होए पे इक दूजे दे। भगवंत मान साहब आशू की गिरफ्तारी तो बाद रवनीत सिंह बिट्टू ने मौजूदा सरकार ते आम आदमी पार्टी की सरकार ते धक्केशाही का इल्जाम लाया ते नाल ही यह भी कहा कि सरकार आशू नूं इस तरह गिरफ्तार करके बदनाम करना चाहती सी कि फिर खबरां चलनगियां कि सैलून तो चुक के लै गए, पर कहिंदे असीं खुद विजिलेंस दफ्तर आशू नूं छड्ड के आए हाँ क्योंकि भारत भूषण आशू बिल्कुल निर्दोष ने, उन्हां दा किसी घोटाले दे विच कोई भी हाथ नहीं है, विजिलेंस दा पर तरीका सही नहीं है। उन्हां कहा कि जदों दिने मोहाली दे विच सारी कांग्रेस पार्टी आशू नूं विजिलेंस दे दफ्तर लैके गई सी, उस समय उन्हां नूं गिरफ्तार क्यों नहीं किया गया। ਬਿੱਟੂ ਜੀ ਗ੍ਰਿਫਤਾਰੀ ਪਾਤੀ ਹੋਈ ਉਹਨਾਂ ਨੇ इस सारे घटनाक्रम तो बाद कांग्रसी लीडर ते वर्करां ने लुधियाणा दे विच विजिलेंस दफ्तर दे बाहर धरना ला दिता। आशू की गिरफ्तारी तो बाद रात नूं 10 बजे के करीब पंजाब कांग्रेस कमेटी के प्रधान अमरिंदर सिंह राजा वड़िंग उत्थे पहुंचे ते उन्होंने विजिलेंस दफ्तर के बाहरों कांग्रसियों का धरना चुकवा के जिला परिषद दफ्तर के बाहर इकट्ठा किया। राजा वड़िंग ने कहा कि सूबा पद्धर से असीं आम आदमी पार्टी की सरकार की इस धक्केशाही का जवाब देवांगे। इस मौके पहुंचे साबका विधायक सुरेंद्र डावर ते संजय तलवार ने कहा कि सरासर धक्का है, कांग्रेस इस नूं बर्दाश्त नहीं करेगी, अज पूरे सूबे दे विच असीं सड़कां ते उतरांगे, सरकार दा विरोध करांगे। कांग्रसियां दे धरने नूं देखदे हुए शहर दे कई थाणियां दी पुलिस मौके ते पहुंच गई सी। विजिलेंस ने अपने दफ्तर दे सारे गेट बंद कर ले सी। हर व्यक्ति थोड़े खिलाफ कोई सबूत नहीं है। अगर किसी एक व्यक्ति ने कह दो भी मैं फलाह बंदे नूं पैसे दिते है ते तुसी परचा दर्ज करता, अगर तुसी ए थोड़ी प्रक्रिया च हैगा तो फिर असीं भी कहने भी फलाने बंदे नूं पैसे दिते है तुसी परचा दर्ज करोगे। जे किसी ने कहना इन्हें इन्हां नूं करना चाहिए सी, अगर किसी ने इल्जाम लाता नतीजे दे आउंदे। इस तरह चोरां दे वल
ਚੋਰਾਂ ਦੇ ਵਾਂਗੂ ਮਗਰ ਗੱਡੀ ਲਾ ਕੇ ਤੁਸੀਂ ਲੁਧਿਆਣੇ ਆ ਕੇ ਫੜਿਆ, ਕੋਈ ਚੰਗੀ ਗੱਲ ਨਹੀਂ ਹੈ। ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋਏਗਾ, ਇਹ ਨਵਾਂ ਰਿਵਾਜ ਪੈ ਜਾਏਗਾ। ਇਹ ਤਾਂ ਸੌਖਾ ਕਰਤਾ, ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ, ਇਹ ਤਾਂ ਬੜਾ ਸੌਖਾ ਹੋ ਗਿਆ। ਕੱਲ ਨੂੰ ਤੁਹਾਡੀ ਆਵਾਜ਼ ਕਿਸੇ ਨੇ ਦੱਬਣੀ ਹੈ ਤੇ ਕੋਈ ਬੰਦਾ ਤੁਹਾਡੇ ਤੇ ਇਲਜ਼ਾਮ ਲਾ ਦੇਗਾ ਵੀ ਇਹ ਮੇਰੇ ਤਾਂ ਮੀਡੀਆ ਵਾਲੇ ਨੂੰ 4 ਲੱਖ ਰੁਪਇਆ ਦਿੱਤਾ ਤੇ ਪਰਚਾ ਹੋ ਗਿਆ। ਇਹ ਤਾਂ ਇੱਕ ਪੈਟਰਨ ਸੈੱਟ ਕਰਤਾ ਜੀ, ਫਲਾਣੇ ਬੰਦੇ ਦਾ ਬਿਆਨ ਤੇ ਪਰਚਾ ਦਰਜ ਕੀਤਾ, ਹੁਣ ਦੇਖਦੇ ਕੀ ਹੁੰਦਾ। ਹਾਲਾਂਕਿ ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਬੰਦਾ ਕੀ ਕਹਿ ਰਿਹਾ ਕੀ ਗੱਲ ਨਹੀਂ। ਜਿਹੜਾ ਵਿਅਕਤੀ ਨੂੰ ਫੜਿਆ ਠੇਕੇਦਾਰ, ਅਜੇ ਹੋਰ ਬੰਦਾ ਤਾਂ ਫੜਿਆ ਹੀ ਨਹੀਂ, ਉਹ ਠੇਕੇਦਾਰ ਕਹਿੰਦੇ ਆ ਕੋਰਟ ਚ ਗੱਲ ਕਹਿ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਕਿ ਮੇਰੇ ਤੋਂ ਡਾਇਰੀ ਤਿਆਰ ਕਰਾਈ ਜਾ ਰਹੀ ਹੈ। ਜੱਜ ਸਾਹਿਬ ਡਾਇਰੀ ਤਿਆਰ ਕਰਾਈ ਜਾ ਰਹੀ ਹੈ, ਕੀ ਹੋਏਗਾ ਪੰਜਾਬ ਦਾ ਨੁਕਸਾਨ ਕਿਵੇਂ ਹੋਏਗਾ। ਸਰਕਾਰ ਜਿਹੜੀ ਹੋਊਗੀ ਉਹ ਕਾਰਡ ਖੋਲਿਆ ਕਰੂਗੀ, ਮਗਰਲੇ ਦਾ ਖੋਲਿਆ ਕਰੂਗੀ। ਰਾਜ ਬਹਾਦਰ ਅੱਗੇ ਡਾਕਟਰ ਸਾਹਿਬਾਂ ਅਸਤੀਫਾ ਦੇ ਕੇ ਜਾ ਰਹੇ, ਉਹਨਾਂ ਨੇ ਤਲਾਸ਼ੀ ਵੀ ਕਰਦੀ ਲੈ ਲਈ ਜਾ ਕੇ, ਪਰ ਇਹ ਕਿਉਂ ਹੋ ਰਿਹਾ? ਉਹ ਕਹਿੰਦਾ ਧਿਆਨ ਦੇਵਾਂ ਕੀਤਾ ਜਾ ਰਿਹਾ, ਅਸਲੀ ਮੁੱਦੇ ਜਿਹੜੇ ਪੰਜਾਬ ਦੇ ਆ। ਹੁਣ ਉਹ ਕੋਈ ਮੁੱਦਾ ਨਹੀਂ, ਰੋਜ਼ ਇੱਕ ਡਰਾਮਾ ਕਰਿਆ ਕਰੋ, 2-3 ਮਹੀਨੇ ਬਾਅਦ ਲਾਲਾ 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 ਉੱਥੇ ਜਾ ਕੇ ਦਫ਼ਤਰ ਤੋਂ ਇੱਥੇ ਇਹ ਗ੍ਰਿਫਤਾਰ ਕਰੇ ਹੋਇਆ ਫੜ ਲਿਆ। ਅਸੀਂ ਤਾਂ ਆਪ ਆਇਆ, ਤੁਸੀਂ ਸਾਨੂੰ ਸੁਬਾਹ ਸੱਦ ਲੈਂਦੇ, ਅਸੀਂ ਰਾਤ ਨੂੰ ਆ ਜਾਂਦੇ ਦਫ਼ਤਰ ਵਿੱਚ, ਜਿਹੜੇ ਬਿੱਟੂ ਜੀ ਦੇ ਨਾਲ ਆਏ ਵੇਖਿਆ, ਹੁਣ ਬਿੱਟੂ ਜੀ ਪਾਸੇ ਹੋ ਗਏ। ਲੈ ਚੋਰੀ ਚੋਰੀ ਇਹ ਤੁਹਾਨੂੰ ਪਤਾ ਵੀ ਸੱਚੇ ਹੈ, ਤੁਸੀਂ ਬਿੱਟੂ ਜੀ ਦਾ ਕਿਉਂ ਇੰਤਜ਼ਾਰ ਕਰ ਰਹੇ ਹੋ ਵੀ ਪਾਸੇ ਹੋ ਗਏ ਹੈ, ਜਾਂ ਫਲਾਣੇ ਦਾ ਵੀ ਇਹਦੇ ਨਾਲ ਕੋਈ ਆਇਆ ਜਿਹੜਾ ਤੁਹਾਨੂੰ ਲੱਗਦਾ ਵੀ ਇਹਨੇ ਕੁਛ ਕੀਤਾ, ਉਹਨੂੰ ਫੜ ਲਓ। ਉਹ ਤੁਹਾਡਾ ਲੀਡਰ ਸ਼ੇਰ ਹੈ ਬਈ, ਹੁਣ ਇੱਕ ਮਿਸਾਲ ਪੈਦਾ ਕੀਤੀ ਹੈ। ਇਸ ਤੋਂ ਪਹਿਲਾਂ ਕੱਲ੍ਹ ਮੋਹਾਲੀ ਦੇ ਵਿੱਚ ਸੈਕਟਰ 68 ਵਿੱਚ ਸਥਿਤ ਵਿਜੀਲੈਂਸ ਭਵਨ ਦੇ ਬਾਹਰ ਕਾਂਗਰਸੀਆਂ ਨੇ ਹੱਲਾ ਬੋਲ ਪ੍ਰਦਰਸ਼ਨ ਕੀਤਾ ਸੀ। ਇੱਥੇ ਆਸ਼ੂ ਵੀ ਮੌਜੂਦ ਸਨ। ਉਹਨਾਂ ਨੇ ਵਿਜੀਲੈਂਸ ਨੂੰ ਲਲਕਾਰਦਿਆਂ ਕਿਹਾ ਸੀ ਕਿ ਵਿਜੀਲੈਂਸ ਭ੍ਰਿਸ਼ਟਾਚਾਰ ਕੇਸ ਵਿੱਚ ਨਾਮਜ਼ਦ ਕਰਨ ਵਾਲੀ ਮੀਡੀਆ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਕਰਵਾ ਕੇ ਮੈਨੂੰ ਬਦਨਾਮ ਕਰ ਰਹੀ ਹੈ, ਡਰ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ, ਜੇ ਮੈਂ ਦੋਸ਼ੀ ਹਾਂ ਤਾਂ ਮੈਨੂੰ ਵਿਜੀਲੈਂਸ ਗ੍ਰਿਫਤਾਰ ਕਰ ਲਵੇ। ਆਸ਼ੂ ਨੇ ਦਾਅਵਾ ਵੀ ਕੀਤਾ ਸੀ ਕਿ ਲੰਘੇ 5 ਮਹੀਨਿਆਂ ਤੋਂ ਆਪ ਸਰਕਾਰ ਦੇ ਹੁਕਮਾਂ 'ਤੇ ਵਿਜੀਲੈਂਸ ਨੇ ਮੇਰੇ ਕੋਲ ਰਹੇ ਮਹਿਕਮੇ ਦੀਆਂ ਸਾਰੀਆਂ ਫਾਈਲਾਂ ਛਾਣ ਦਿੱਤੀਆਂ ਨੇ, ਪਰ ਕੁਛ ਵੀ ਨਹੀਂ ਮਿਲਿਆ। ਅਤੇ ਕੱਲ੍ਹ ਹੀ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਪਟੀਸ਼ਨ ਵਾਪਸ ਲਈ ਸੀ। ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਸਾਬਕਾ ਮੰਤਰੀ ਨੇ ਮੰਗ ਕੀਤੀ ਸੀ ਕਿ ਉਸਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਘੱਟੋ ਘੱਟ 7 ਦਿਨ ਦਾ ਨੋਟਿਸ ਦਿੱਤਾ ਜਾਵੇ, ਪਰ ਕੱਲ੍ਹ ਆਸ਼ੂ ਨੇ ਅਚਾਨਕ ਇਹ ਪਟੀਸ਼ਨ ਵਾਪਸ ਲੈਂਦਿਆਂ ਕਿਹਾ ਸੀ ਕਿ ਨਵੇਂ ਸਿਰੇ ਤੋਂ ਇਸਨੂੰ ਦਾਇਰ ਕਰਨਗੇ, ਅਤੇ ਕੱਲ੍ਹ ਹੀ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਤੇ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਾਂਗਰਸ ਦੇ ਕਈ ਸਾਬਕਾ ਮੰਤਰੀ ਘਬਰਾ ਗਏ ਨੇ। ਕਈਆਂ ਦੇ ਦਿਲਾਂ ਦੀ ਧੜਕਣ ਇਸ ਕਰਕੇ ਤੇਜ਼ ਹੋ ਗਈ ਹੈ ਕਿਉਂਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਸਿਹਤ, ਖੇਤੀਬਾੜੀ, ਜੇਲ੍ਹਾਂ, ਪੰਚਾਇਤ ਵਿਭਾਗਾਂ ਸਮੇਤ ਵਜ਼ੀਫਾ ਘੁਟਾਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਅਤੇ ਵਿਜੀਲੈਂਸ ਵੱਲੋਂ ਹੁਣ ਤੱਕ ਕਾਂਗਰਸ ਦੇ 2 ਸਾਬਕਾ ਮੰਤਰੀਆਂ ਸਮੇਤ ਦਰਜਨਾਂ ਦੇ ਕਰੀਬ ਕਾਂਗਰਸੀ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਸਾਬਕਾ ਮੰਤਰੀ ਸੰਗਤ ਸਿੰਘ ਗਿਲਜੀਆਂ ਹਾਈਕੋਰਟ ਤੋਂ ਰਾਹਤ ਮਿਲਣ ਕਰਕੇ ਗ੍ਰਿਫਤਾਰੀ ਤੋਂ ਬਚੇ ਹੋਏ ਨੇ, ਅਤੇ ਸਾਧੂ ਸਿੰਘ ਧਰਮਸੋਤ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ। ਵਿਜੀਲੈਂਸ ਦੇ ਸੂਤਰਾਂ ਦੇ ਮੁਤਾਬਿਕ 2 ਦਰਜਨ ਤੋਂ ਵੱਧ ਕਾਂਗਰਸੀ ਲੀਡਰਾਂ, ਜਿਨ੍ਹਾਂ ਦੇ ਵਿੱਚ ਸਾਬਕਾ ਮੰਤਰੀ, ਸਾਬਕਾ ਤੇ ਮੌਜੂਦਾ ਵਿਧਾਇਕ ਤੇ ਹਲਕਾ ਇੰਚਾਰਜ ਸ਼ਾਮਲ ਨੇ, ਉਹਨਾਂ ਤੇ ਵਿਜੀਲੈਂਸ ਦੀ ਕਾਰਵਾਈ ਦੀ ਤਲਵਾਰ ਲਟਕ ਰਹੀ ਹੈ ਅਤੇ ਇਹਨਾਂ ਕਾਂਗਰਸੀ ਆਗੂਆਂ ਤੇ ਅਫਸਰਾਂ ਦੇ ਖਿਲਾਫ ਸਰੋਤਾਂ ਤੋਂ ਵੱਧ ਆਮਦਨ ਰੱਖਣ ਦੇ ਮਾਮਲਿਆਂ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ। ਵਿਜੀਲੈਂਸ ਅਧਿਕਾਰੀਆਂ ਦਾ ਦਾਅਵਾ ਹੈ ਕਿ ਠੋਸ ਜਾਣਕਾਰੀ ਇਕੱਠੀ ਕੀਤੇ ਜਾਣ ਤੋਂ ਬਾਅਦ ਹੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਅਸੀਂ ਲਿਆ ਰਹੇ ਹਾਂ। ਸੂਤਰ ਦੱਸਦੇ ਨੇ ਕਿ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਦੇ ਵਿੱਚ ਟਰਾਂਸਪੋਰਟ, ਲੇਬਰ ਤੇ ਹੋਰਨਾਂ ਕੰਮਾਂ ਦੇ ਨਾਲ ਜੁੜੇ ਵਿੱਤੀ ਲੈਣ ਦੇਣ ਦੇ ਮਾਮਲਿਆਂ ਦੇ ਵਿੱਚ ਕਾਂਗਰਸ ਦੇ 30 ਦੇ ਕਰੀਬ ਲੀਡਰਾਂ ਦੀ ਭੂਮਿਕਾ ਬਾਰੇ ਪੜਤਾਲ ਕੀਤੀ ਜਾ ਰਹੀ ਹੈ। ਖੁਰਾਕ ਤੇ ਸਿਵਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਦਾ ਇਹ ਵੀ ਦੱਸਣਾ ਹੈ ਕਿ ਕਾਂਗਰਸ ਦੀ ਹਕੂਮਤ ਦੌਰਾਨ ਸਿਆਸਤਦਾਨਾਂ ਵੱਲੋਂ ਮਨ ਮਰਜ਼ੀ ਦੇ ਠੇਕੇਦਾਰਾਂ ਨੂੰ ਟੈਂਡਰ ਅਲਾਟ ਕਰਨ ਸਮੇਂ ਇੱਕ IAS ਅਧਿਕਾਰੀ ਵੱਲੋਂ ਫਾਈਲਾਂ ਤੇ ਕੀਤੀਆਂ ਟਿੱਪਣੀਆਂ ਵੀ ਵਿਜੀਲੈਂਸ ਦੀ ਜਾਂਚ ਵਿੱਚ ਸਹਾਈ ਹੋ ਰਹੀਆਂ ਨੇ। ਮਾਈਨਿੰਗ ਦੇ ਧੰਦੇ ਵਿੱਚ ਜੁੜੇ ਹੋਏ ਕਾਂਗਰਸ ਦੇ ਕੁਝ ਲੀਡਰਾਂ ਦੇ ਖਿਲਾਫ ਵੀ ਕਾਰਵਾਈ ਹੋਣ ਦੀ ਚਰਚਾ ਜ਼ੋਰਾਂ ਤੇ ਹੈ। ਮੁੱਖ ਮੰਤਰੀ
ਮੰਤਰੀ ਦਫ਼ਤਰ ਦੇ ਸੂਤਰ ਵੀ ਮੰਨਦੇ ਨੇ ਕਿ ਸਰਕਾਰ ਨੂੰ ਆਪਣਾ ਅਕਸ ਸੁਧਾਰਨ ਦੇ ਲਈ ਸਾਬਕਾ ਕਾਂਗਰਸ ਸਰਕਾਰ ਦੇ ਸਮੇਂ ਹੋਈਆਂ ਬੇਨਿਯਮੀਆਂ ਦੇ ਮਾਮਲੇ ਦੇ ਵਿੱਚ ਕਾਰਵਾਈ ਕਰਨੀ ਹੀ ਪਊਗੀ ਤੇ ਮੁੱਖ ਮੰਤਰੀ ਵੱਲੋਂ ਇਸ ਸੰਬੰਧੀ ਰਿਪੋਰਟ ਸਮੇਂ-ਸਮੇਂ ਤੇ ਲਈ ਜਾ ਰਹੀ ਹੈ। ਕਾਂਗਰਸ ਤੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਦੀ ਗੱਲ ਕਰ ਲਈਏ ਤਾਂ ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਇੱਕ ਵੱਡਾ ਘੁਟਾਲਾ ਸਿੰਜਾਈ ਘੁਟਾਲਾ ਹੋਇਆ ਸੀ। ਉਸ ਵਿੱਚ ਵੀ ਕਾਰਵਾਈ ਦੇ ਆਸਾਰ ਬਣੇ ਹੋਏ ਨੇ। ਉਸ ਮਾਮਲੇ ਵਿੱਚ ਅਕਾਲੀ ਦਲ ਨਾਲ ਸੰਬੰਧਿਤ ਰਹੇ ਦੋ ਸਾਬਕਾ ਮੰਤਰੀਆਂ ਤੇ ਵਿਭਾਗ ਵਿੱਚ ਤੈਨਾਤ ਰਹੇ ਤਿੰਨ ਆਈਏਐਸ ਅਧਿਕਾਰੀਆਂ ਦੀ ਭੂਮਿਕਾ ਬਾਰੇ ਜਾਂਚ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਹੋਰ ਕਿਹੜਾ ਕਿਹੜਾ ਉਹ ਸਾਬਕਾ ਮੰਤਰੀ ਜਾਂ ਲੀਡਰ ਜੇਲ੍ਹ ਦੇ ਵਿੱਚ ਜਾ ਕੇ ਜੇਲ੍ਹ ਦੀਆਂ ਰੋਟੀਆਂ ਖਾਏਗਾ, ਜਿਸਨੇ ਪੰਜਾਬ ਦੇ ਲੋਕਾਂ ਦੇ ਪੈਸੇ ਨੂੰ ਲੁੱਟਿਆ, ਆਪਣੇ ਹਿੱਤਾਂ ਖਾਤਰ ਵਰਤਿਆ। ਆਸ਼ੂ ਦੀ ਗ੍ਰਿਫਤਾਰੀ ਤੋਂ ਪਹਿਲਾਂ ਜਦੋਂ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਸੀ, ਉਸ ਮੌਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਤੇ ਸੀਨੀਅਰ ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਗੁੱਸੇ ਹੋ ਕੇ ਉੱਥੋਂ ਚਲੇ ਗਏ ਸੀ। ਕਾਂਗਰਸ ਭਵਨ ਦਾ ਗੇਟ ਨਾ ਖੁੱਲ੍ਹੇ ਜਾਣ ਤੋਂ ਨਾਰਾਜ਼ ਬਾਜਵਾ ਕੱਲ੍ਹ ਦੇ ਪ੍ਰਦਰਸ਼ਨਾਂ ਦੇ ਵਿੱਚੋਂ ਗੈਰ ਹਾਜ਼ਰ ਰਹੇ, ਜਦਕਿ ਵੜਿੰਗ ਨੇ ਇਲਜ਼ਾਮ ਲਾਇਆ ਕਿ ਸਾਰਾ ਕੁਝ ਸਰਕਾਰ ਦੇ ਇਸ਼ਾਰੇ ਤੇ ਹੋਇਆ। ਦਾਅਵਾ ਕੀਤਾ ਕਿ ਪ੍ਰਤਾਪ ਸਿੰਘ ਬਾਜਵਾ ਨਾਰਾਜ਼ ਨਹੀਂ ਹਨ। ਤੇ ਕਾਂਗਰਸ ਦੇ ਪ੍ਰਦਰਸ਼ਨ ਦੇ ਵਿੱਚ ਜਿਹੜਾ ਵਿਜੀਲੈਂਸ ਦਫ਼ਤਰ ਦੇ ਬਾਹਰ ਕੀਤਾ ਗਿਆ ਸੀ, ਉਸ ਮੌਕੇ ਵੜਿੰਗ ਨੇ ਕਿਹਾ ਕਿ ਵਿਜੀਲੈਂਸ ਤੋਂ ਦਬਕੇ ਮਰਵਾ ਕੇ ਆਮ ਆਦਮੀ ਪਾਰਟੀ ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੇ। ਵੜਿੰਗ ਨੇ ਕਿਹਾ ਕਿ ਸਾਨੂੰ ਨਿਆਂ ਪ੍ਰਣਾਲੀ ਤੇ ਪੂਰਾ ਭਰੋਸਾ ਹੈ, ਜਦੋਂ ਤੱਕ ਅਦਾਲਤ ਕਿਸੇ ਆਗੂ ਨੂੰ ਦੋਸ਼ੀ ਨਹੀਂ ਠਹਿਰਾਉਂਦੀ ਉਦੋਂ ਤੱਕ ਉਹ ਬੇਗੁਨਾਹ ਨੇ। ਵੜਿੰਗ ਨੇ ਕਿਹਾ ਕਿ ਤਾਂ ਵਿਜੀਲੈਂਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਦੇਣ ਆਏ ਸੀ, ਪਰ ਇਹਨਾਂ ਨੇ ਤਾਂ ਦਰਵਾਜ਼ੇ ਹੀ ਨਹੀਂ ਖੋਲ੍ਹੇ, ਬੂਹੇ ਬੰਦ ਕਰ ਲਏ। ਵੜਿੰਗ ਨੇ ਇਹ ਵੀ ਇਲਜ਼ਾਮ ਲਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਚੀ ਬਣਨ ਅਤੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ ਪਹਿਲਾਂ ਵਿਜੇ ਸਿੰਗਲਾ ਨੂੰ ਫੜ ਲਿਆ, ਮਗਰੋਂ ਜ਼ਮਾਨਤ ਤੇ ਰਿਹਾਅ ਵੀ ਕਰਵਾ ਦਿੱਤਾ। ਇਹ ਸਾਰਾ ਡਰਾਮਾ ਉਹਨਾਂ ਨੇ ਗੁਜਰਾਤ ਤੇ ਹਿਮਾਚਲ ਪ੍ਰਦੇਸ਼ ਚੋਣਾਂ ਜਿੱਤਣ ਦੇ ਲਈ ਕੀਤਾ ਹੈ। ਸਾਰੇ ਕਾਂਗਰਸੀ ਲੀਡਰ ਭਾਰਤ ਭੂਸ਼ਣ ਆਸ਼ੂ ਨੂੰ ਨਾਲ ਲੈ ਕੇ ਪਹੁੰਚੇ ਸੀ ਕਿ ਗ੍ਰਿਫਤਾਰ ਕਰੋ, ਪਰ ਜਦੋਂ ਵਿਜੀਲੈਂਸ ਨੇ ਕਾਂਗਰਸੀ ਵਫਦ ਕੋਲੋਂ ਮੰਗ ਪੱਤਰ ਵੀ ਨਹੀਂ ਲਿਆ ਤਾਂ ਉਹ ਜਾਂਦੇ ਹੋਏ ਮੋਹਾਲੀ ਦੇ ਐਸਪੀ ਸਿਟੀ ਨੂੰ ਮੰਗ ਪੱਤਰ ਫੜਾ ਕੇ ਚਲੇ ਗਏ ਸਨ। ਇੱਕ ਪਾਸੇ ਕਾਂਗਰਸ ਵਿਜੀਲੈਂਸ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਦੀ ਰਹੀ, ਦੂਸਰੇ ਪਾਸੇ ਟਰਾਂਸਪੋਰਟ ਦੇ ਠੇਕੇਦਾਰਾਂ ਨੇ ਵਿਜੀਲੈਂਸ ਦੇ ਹੱਕ ਦੇ ਵਿੱਚ ਮੁਜ਼ਾਹਰਾ ਕੀਤਾ। ਉਹਨਾਂ ਨੇ ਸਾਬਕਾ ਫੂਡ ਤੇ ਸਿਵਲ ਸਪਲਾਈ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ਼ ਰੋਸ ਮੁਜ਼ਾਹਰਾ ਕਰਦਿਆਂ ਵਿਜੀਲੈਂਸ ਦੀ ਕਾਰਵਾਈ ਨੂੰ ਬਿਲਕੁਲ ਜਾਇਜ਼ ਦੱਸਿਆ ਤੇ ਸੰਘਰਸ਼ ਕਮੇਟੀ ਦੇ ਆਗੂ ਗੁਰਪ੍ਰੀਤ ਸਿੰਘ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਜੀਲੈਂਸ ਦੀ ਕਾਰਵਾਈ ਵਿੱਚ ਵਿਘਨ ਪਾਉਣ ਤੇ ਪ੍ਰਾਈਵੇਟ ਠੇਕੇਦਾਰਾਂ ਦੇ ਸੰਘਰਸ਼ ਨੂੰ ਤਾਰਪੀਡੋ ਕਰਨ ਦਾ ਦੋਸ਼ ਲਾਇਆ। ਠੇਕੇਦਾਰਾਂ ਨੇ ਕਿਹਾ ਕਿ ਪੰਜਾਬ ਭਰ ਦੇ ਵਿੱਚ ਕਰੀਬ 5000 ਠੇਕੇਦਾਰ ਕੰਮ ਕਰਦੇ ਨੇ, ਪਰ ਪਿਛਲੀ ਕਾਂਗਰਸ ਸਰਕਾਰ ਦੇ ਕਾਰਜਕਾਲ ਦੌਰਾਨ ਤਤਕਾਲੀ ਫੂਡ ਤੇ ਸਿਵਲ ਸਪਲਾਈ ਮੰਤਰੀ ਆਸ਼ੂ ਨੇ ਉੱਚ ਅਧਿਕਾਰੀਆਂ ਦੇ ਨਾਲ ਮਿਲੀਭੁਗਤ ਕਰਕੇ ਸਿਰਫ 25-30 ਠੇਕੇਦਾਰਾਂ ਦੀ ਹੀ ਚੋਣ ਕੀਤੀ। ਉਹਨਾਂ ਨੂੰ ਹੀ ਢੋਆ ਢੁਆਈ ਦੇ ਕੰਮ ਦੇ ਜਿਹੜੇ ਟੈਂਡਰ ਸੀ ਉਹ ਦਿੱਤੇ ਜਾਂਦੇ ਸੀ। ਉਹਨਾਂ ਇਹ ਵੀ ਦੋਸ਼ ਲਾਇਆ ਕਿ ਸਾਰੀ ਘਪਲੇਬਾਜ਼ੀ ਦੇ ਵਿੱਚ ਵਿਭਾਗ ਦੇ ਉੱਚ ਅਧਿਕਾਰੀ ਰਾਕੇਸ਼ ਸਿੰਗਲਾ ਦੀ ਕਥਿਤ ਮਿਲੀਭੁਗਤ ਰਹੀ ਹੈ। 2 ਦਿਨ ਪਹਿਲਾਂ ਵਿਜੀਲੈਂਸ ਰਾਕੇਸ਼ ਸਿੰਗਲਾ ਨੂੰ ਵੀ ਗ੍ਰਿਫਤਾਰ ਕਰ ਚੁੱਕੀ ਹੈ। ਕੱਲ੍ਹ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਦੇਸ਼ ਭਰ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਦਿੱਲੀ ਦੇ ਜੰਤਰ ਮੰਤਰ ਤੇ ਇਕੱਠੇ ਹੋਏ ਅਤੇ ਅਜੇ ਮਿਸ਼ਰਾ ਟੇਨੀ ਦੀ ਗ੍ਰਿਫਤਾਰੀ ਸਣੇ ਕਈ ਕਿਸਾਨੀ ਮੰਗਾਂ ਸਰਕਾਰ ਦੇ ਸਾਹਮਣੇ ਉਹਨਾਂ ਨੇ ਰੱਖੀਆਂ ਨੇ। ਇਸੇ ਦਰਮਿਆਨ ਕੱਲ੍ਹ ਸਰਕਾਰ ਦੇ ਵੱਲੋਂ ਬਣਾਈ ਗਈ MSP ਕਮੇਟੀ ਦੀ ਪਹਿਲੀ ਮੀਟਿੰਗ ਵੀ ਹੋਈ, ਜਿਸਦਾ ਕਿਸਾਨ ਮੋਰਚੇ ਨੇ ਬਾਈਕਾਟ ਪਹਿਲਾਂ ਹੀ ਕਰ ਦਿੱਤਾ ਸੀ। ਇਸ ਮੀਟਿੰਗ ਦੇ ਵਿੱਚ MSP ਨੂੰ ਹੋਰ ਪ੍ਰਭਾਵੀ ਤੇ ਪਾਰਦਰਸ਼ੀ ਬਣਾਉਣ ਸਣੇ ਹੋਰ ਮੁੱਦਿਆਂ ਤੇ ਵਿਚਾਰ ਕਰਨ ਲਈ 4 ਉਪ ਸਮੂਹਾਂ ਦਾ ਗਠਨ ਕੀਤਾ ਗਿਆ ਹੈ। ਸਾਬਕਾ ਖੇਤੀਬਾੜੀ ਸਕੱਤਰ ਸੰਜੇ ਅਗਰਵਾਲ ਦੀ ਪ੍ਰਧਾਨਗੀ ਦੇ ਵਿੱਚ ਇਸ ਕਮੇਟੀ ਦੀ ਮੀਟਿੰਗ ਹੋਈ। ਕਮੇਟੀ ਦੇ ਮੈਂਬਰ ਵਿਨੋਦ ਆਨੰਦ ਨੇ ਦੱਸਿਆ ਕਿ ਇੱਕ ਦਿਨ ਦੀ ਵਿਚਾਰ ਚਰਚਾ ਤੋਂ ਬਾਅਦ ਕਮੇਟੀ ਨੇ 3 ਜ਼ਰੂਰੀ ਵਿਸ਼ਿਆਂ ਤੇ 4 ਉਪ ਸਮੂਹ ਜਾਂ ਕਮੇਟੀਆਂ ਬਣਾਉਣ ਦਾ ਫੈਸਲਾ ਲਿਆ ਹੈ। ਪਹਿਲਾ ਗਰੁੱਪ ਹਿਮਾਲਿਆਈ ਸੂਬਿਆਂ ਦੇ ਨਾਲ ਨਾਲ ਫਸਲੀ ਪੈਟਰਨ ਤੇ ਫਸਲੀ ਵਿਭਿੰਨਤਾ ਦਾ ਅਧਿਐਨ ਕਰੇਗਾ ਅਤੇ ਉਹਨਾਂ ਸੂਬਿਆਂ ਦੇ ਵਿੱਚ MSP ਸਮਰਥਨ ਕਿਵੇਂ ਯਕੀਨੀ ਬਣਾਇਆ ਜਾਵੇਗਾ ਇਸ ਤੇ ਵੀ ਗੌਰ ਕਰੇਗਾ। ਸੋ ਇਹ ਜਿਹੜੀ MSP ਕਮੇਟੀ ਬਣੀ ਹੈ ਉਹ ਖਾਸ ਤੌਰ ਤੇ ਇਸੇ ਕਰਕੇ ਹੀ ਬਣੀ ਹੋਈ ਹੈ ਕਿ MSP ਨੂੰ ਹੋਰ ਪ੍ਰਭਾਵੀ ਤੇ ਪਾਰਦਰਸ਼ੀ ਕਿਵੇਂ ਬਣਾਇਆ ਜਾਵੇ, ਨਾ ਕਿ MSP ਦੇ ਕਾਨੂੰਨ ਬਣਾਉਣ ਦੇ ਬਾਰੇ। ਜਦਕਿ ਕਿਸਾਨ ਮੰਗ ਕਰਦੇ ਨੇ ਕਿ MSP ਦੇ ਕਾਨੂੰਨ ਬਣਾਉਣ ਬਾਰੇ ਜਿਹੜੀ ਕਮੇਟੀ ਹੈ ਉਹ ਬਣਾਈ ਜਾਵੇ ਤੇ ਕਿਸਾਨਾਂ ਨੂੰ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਲਏ ਗਏ ਨੇ ਜਾਂ ਫਿਰ ਜਿਸ ਨੂੰ ਪ੍ਰਧਾਨ ਬਣਾਇਆ ਗਿਆ ਹੈ ਉਹਨਾਂ ਤੇ ਵੀ ਇਤਰਾਜ਼ ਹੈ, ਕਿਉਂਕਿ ਸਾਰੇ ਪਿਛਲੇ ਸਮੇਂ ਦੇ ਵਿੱਚ ਖੇਤੀ ਕਾਨੂੰਨਾਂ ਦਾ ਸਮਰਥਨ ਕਰਦੇ ਰਹੇ ਨੇ। ਮੋਹਾਲੀ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਮੂਹਰੇ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਦਾ ਸਾਥ ਦੇ ਰਹੀ ਹੈ। ਕੱਲ੍ਹ ਧਰਨੇ ਦੀ ਸ਼ੁਰੂਆਤ ਮੌਕੇ ਬਲਵੀਰ ਸਿੰਘ ਰਾਜੇਵਾਲ ਵੀ ਪਹੁੰਚੇ। ਉਹਨਾਂ ਨੇ ਕਿਹਾ ਕਿ ਵਿਧਾਇਕਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਨੂੰ ਨਾ ਤਾਂ ਸਮੱਸਿਆਵਾਂ ਦੀ ਸਮਝ ਹੈ, ਮੁੱਦਿਆਂ ਦੀ ਸਮਝ ਹੈ ਤੇ ਨਾ ਹੀ ਉਹ ਸਮਝਣਾ ਚਾਹੁੰਦੇ ਨੇ। ਉਹਨਾਂ ਦਾਅਵਾ ਕੀਤਾ ਕਿ ਕੁਝ ਸਮਾਂ ਪਹਿਲਾਂ ਹੀ ਜਦੋਂ ਲੰਪੀ ਸਕਿਨ ਦੀ ਬਿਮਾਰੀ ਆਉਣੀ ਸ਼ੁਰੂ ਹੋਈ ਸੀ ਉਹਨਾਂ ਨੇ ਸੂਬਾ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਚਿੱਠੀ ਲਿਖ ਕੇ ਸੂਚਿਤ ਕਰ ਦਿੱਤਾ ਸੀ, ਪਰ ਸਰਕਾਰਾਂ ਨੇ ਸਮੇਂ ਸਿਰ ਨਹੀਂ ਉਪਾਅ ਕੀਤੇ। ਇਸ ਕਰਕੇ ਲੰਪੀ ਸਕਿਨ ਦੀ ਬਿਮਾਰੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ
ਕਹਿਰ ਵਾਂਗੂ ਫੈਲਦੀ ਹੀ ਜਾ ਰਹੀ ਹੈ ਤੇ ਧਰਨਾ ਅੱਜ ਵੀ ਲਗਾਤਾਰ ਜਾਰੀ ਹੈ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਵੱਲੋਂ ਸਰਕਾਰ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤੇ ਜਾਣ ਤੋਂ ਬਾਅਦ ਹੁਣ ਮਾਨਸਾ ਪੁਲਿਸ ਨੇ ਮੂਸੇਵਾਲਾ ਕਤਲਕਾਂਡ ਸੰਬੰਧੀ ਰੇਕੀ ਦੇ ਮਾਮਲੇ ਦੀ ਜਾਂਚ ਕਰਨ ਲਈ ਗਾਇਕ ਦੇ ਘਰ ਦੀ ਸੀਸੀਟੀਵੀ ਫੁਟੇਜ ਘੋਖਣੀ ਸ਼ੁਰੂ ਕਰ ਦਿੱਤੀ ਹੈ। ਪਿੰਡ ਮੂਸਾ ਦੇ ਵਿੱਚ ਗੁਆਂਢੀਆਂ ਦੇ ਘਰੇ ਲੱਗੇ ਦੋ ਸੀਸੀਟੀਵੀ ਕੈਮਰਿਆਂ ਦਾ ਮੂੰਹ ਸਿੱਧੂ ਮੂਸੇਵਾਲੇ ਦੀ ਹਵੇਲੀ ਵੱਲ ਹੋਣ ਕਰਕੇ ਗੁਆਂਢੀ ਵੀ ਸ਼ੱਕ ਦੇ ਘੇਰੇ ਵਿੱਚ ਆ ਗਏ ਨੇ। ਮਾਨਸਾ ਦੇ ਸੀਨੀਅਰ ਕਪਤਾਨ ਪੁਲਿਸ ਗੌਰਵ ਤੂਰਾ ਨੇ ਦੱਸਿਆ ਕਿ ਪੁਲਿਸ ਲਗਾਤਾਰ ਇਸ ਕਤਲਕਾਂਡ ਦੀ ਜਾਂਚ ਪੜਤਾਲ ਕਰ ਰਹੀ ਹੈ। ਕਈ ਗੁਪਤ ਜਾਣਕਾਰੀਆਂ ਨੂੰ ਅਸੀਂ ਵੱਖ-ਵੱਖ ਪਹਿਲੂਆਂ ਤੋਂ ਵਾਚ ਰਹੇ ਹਾਂ, ਉਹਨਾਂ ਨੂੰ ਜਨਤਕ ਵੀ ਨਹੀਂ ਕੀਤਾ ਜਾ ਸਕਦਾ ਤੇ ਪੁਲਿਸ ਦੇ ਧਿਆਨ ਵਿੱਚ ਆਏ ਗੁਆਂਢੀਆਂ ਦੇ ਸੀਸੀਟੀਵੀ ਕੈਮਰਿਆਂ ਦੀ ਹੁਣ ਬਾਕਾਇਦਾ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੇ ਗੁਆਂਢੀਆਂ ਨੇ ਹਾਲਾਂਕਿ ਕਿਸੇ ਵੀ ਤਰ੍ਹਾਂ ਦੀ ਰੇਕੀ ਤੋਂ ਇਨਕਾਰ ਕੀਤਾ, ਪਰ ਪੁਲਿਸ ਉਹਨਾਂ ਦੇ ਘਰੇ ਲੱਗੇ ਕੈਮਰਿਆਂ ਸਮੇਤ ਮੋਬਾਈਲ ਫੋਨਾਂ ਦੀ ਪੜਤਾਲ ਵੀ ਕਰ ਰਹੀ ਹੈ। ਪੁਲਿਸ ਮੁਤਾਬਕ ਸਿੱਧੂ ਮੂਸੇਵਾਲੇ ਦੇ ਘਰ ਸਾਹਮਣੇ ਅਵਤਾਰ ਸਿੰਘ ਤੇ ਜਗਤਾਰ ਸਿੰਘ ਦੋ ਭਰਾਵਾਂ ਦਾ ਘਰ ਹੈ। ਇਹਨਾਂ ਵਿੱਚੋਂ ਜਗਤਾਰ ਸਿੰਘ ਮੋਹਾਲੀ ਦੀ ਹੋਮਲੈਂਡ ਸੁਸਾਇਟੀ ਵਿੱਚ ਰਹਿੰਦਾ ਹੈ। ਉਹਨਾਂ ਦਾ ਘਰ ਮੂਸੇਵਾਲੇ ਦੇ ਘਰ ਤੋਂ 200 ਮੀਟਰ ਦੂਰੀ ਤੇ ਹੈ, ਪਰ ਪਰਿਵਾਰ ਦਾ ਦਾਅਵਾ ਹੈ ਕਿ ਕੈਮਰਿਆਂ ਦੀ ਰੇਂਜ ਸਿਰਫ 100 ਮੀਟਰ ਹੀ ਹੈ। ਪਰਿਵਾਰ ਨੇ ਦੱਸਿਆ ਕਿ ਪਿੰਡ ਵਿੱਚ ਦੋ ਕਤਲ ਹੋਣ ਤੋਂ ਬਾਅਦ ਉਹਨਾਂ ਪੁਲਿਸ ਦੇ ਕਹਿਣ ਤੇ ਹੀ ਸੀਸੀਟੀਵੀ ਕੈਮਰੇ ਲਗਵਾਏ ਸੀ ਤੇ ਉਸ ਵੇਲੇ ਸਿੱਧੂ ਮੂਸੇਵਾਲੇ ਦਾ ਘਰ ਪਿੰਡ ਵਿੱਚ ਹੁੰਦਾ ਸੀ। ਪਰ ਇਸ ਪੱਖ ਨੂੰ ਸਹੀ ਨਹੀਂ ਮੰਨਿਆ ਜਾ ਸਕਦਾ ਕਿਉਂਕਿ ਸਿੱਧੂ ਮੂਸੇਵਾਲੇ ਦਾ ਘਰ ਤਾਂ ਪਿੰਡ ਵਿੱਚ ਹੁੰਦਾ ਸੀ, ਪਰ ਇਹ ਹਵੇਲੀ ਹੈ ਜਿਹੜੀ ਉਹ ਪਿਛਲੇ ਕਈ ਚਿਰਾਂ ਤੋਂ ਬਣ ਰਹੀ ਸੀ, ਜਿੱਥੇ ਸਿੱਧੂ ਮੂਸੇਵਾਲਾ ਖੁਦ ਕੰਮ ਕਰਦਾ ਤੇ ਕਰਵਾਉਂਦਾ ਹੁੰਦਾ ਸੀ। ਅਵਤਾਰ ਸਿੰਘ ਨੇ ਹਰ ਤਰ੍ਹਾਂ ਦੀ ਪੁੱਛ ਪੜਤਾਲ ਦੇ ਵਿੱਚ ਸਹਿਯੋਗ ਦੇਣ ਦਾ ਦਾਅਵਾ ਵੀ ਕੀਤਾ ਹੈ। ਪੁਲਿਸ ਨੇ ਦੱਸਿਆ ਕਿ 2020 ਦੇ ਵਿੱਚ ਅਵਤਾਰ, ਜਗਤਾਰ ਤੇ ਕੰਵਰਪਾਲ ਸਮੇਤ ਕੁਝ ਹੋਰ ਜਣਿਆਂ ਦੇ ਖਿਲਾਫ਼ ਇੱਕ ਕੇਸ ਦਰਜ ਹੋਇਆ ਸੀ। ਮੂਸੇਵਾਲਾ ਦੇ ਗੀਤ ਲੀਕ ਕਰਨ ਦੇ ਇਹਨਾਂ ਤੇ ਦੋਸ਼ ਲੱਗੇ ਸਨ। ਪੁਲਿਸ ਨੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਮੁੜ ਭਰੋਸਾ ਦਵਾਇਆ ਕਿ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਜਾਰੀ ਰੱਖੇਗੀ ਤੇ ਇਨਸਾਫ ਹਰ ਹਾਲਤ ਵਿੱਚ ਮਿਲੇਗਾ। ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਅਕਾਲੀ ਦਲ ਦੇ ਵਿੱਚ ਚੱਲ ਰਹੀ ਬਗਾਵਤ ਤੋਂ ਬਾਅਦ ਹੁਣ ਹਰਿਆਣਾ ਦੇ ਵਿੱਚ ਵੀ ਬਗਾਵਤ ਸ਼ੁਰੂ ਹੋ ਗਈ ਹੈ। ਹਰਿਆਣਾ ਸ਼੍ਰੋਮਣੀ ਅਕਾਲੀ ਦਲ ਦੁਫਾੜ ਹੋ ਗਿਆ ਹੈ। ਕਈ ਵੱਡੇ ਲੀਡਰਾਂ ਤੇ ਅਹੁਦੇਦਾਰਾਂ ਨੇ ਅਸਤੀਫੇ ਦੇ ਕੇ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾਉਣ ਦਾ ਐਲਾਨ ਕਰ ਦਿੱਤਾ ਹੈ। 5 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਿਆਂ ਦੀ ਮੰਗ ਕੀਤੀ ਗਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਹੋਏ ਪਾਵਨ 328 ਸਰੂਪਾਂ ਦੇ ਮਾਮਲੇ ਸੰਬੰਧੀ ਇਨਸਾਫ ਲੈਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਸੰਗਰੂਰ ਦੇ ਵਿੱਚ ਲੱਗਿਆ ਸਿੱਖ ਸੰਗਤ ਦਾ ਮੋਰਚਾ ਲਗਾਤਾਰ ਜਾਰੀ ਹੈ ਤੇ ਇਸ ਮੋਰਚੇ ਦੀ ਹੁਣ ਬੀਜੇਪੀ ਲੀਡਰਾਂ ਨੇ ਵੀ ਹਮਾਇਤ ਕੀਤੀ ਹੈ। ਅੱਜ ਇਹ ਧਰਨਾ ਚੌਥੇ ਦਿਨ ਦੇ ਵਿੱਚ ਪਹੁੰਚ ਗਿਆ ਹੈ। ਇਸ ਧਰਨੇ ਦੀ ਅਗਵਾਈ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਅਤੇ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਕਰ ਰਹੇ ਨੇ। ਬੀਜੇਪੀ ਲੀਡਰਾਂ ਨੇ ਕਿਹਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਮੁੱਚੀ ਮਾਨਵਤਾ ਸ਼ਰਧਾ ਰੱਖਦੀ ਹੈ। ਸੁਪਰੀਮ ਕੋਰਟ ਨੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਹੈ, ਇਸ ਲਈ ਸੰਗਤ ਦੇ ਦਰਦ ਨੂੰ ਸਮਝਦਿਆਂ ਉਹ ਇਨਸਾਫ ਖਾਤਰ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ। ਬੀਜੇਪੀ ਲੀਡਰਾਂ ਨੇ ਕਿਹਾ ਹੈ ਕਿ 24 ਅਗਸਤ ਨੂੰ, ਯਾਨੀ ਕਿ ਕੱਲ੍ਹ ਨੂੰ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੋਹਾਲੀ ਦੇ ਵਿੱਚ ਪਹੁੰਚਣਗੇ ਤਾਂ ਇਹ ਜਿਹੜਾ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ ਪ੍ਰਧਾਨ ਮੰਤਰੀ ਦੇ ਸਾਹਮਣੇ ਰੱਖਿਆ ਜਾਵੇਗਾ, ਉਹਨਾਂ ਤੱਕ ਪਹੁੰਚਾਇਆ ਜਾਵੇਗਾ ਤੇ ਇਨਸਾਫ਼ ਮਿਲਣ ਤੱਕ ਸਿੱਖ ਸੰਗਤ ਦਾ ਜਿਹੜਾ ਸਹਿਯੋਗ ਹੈ ਉਹ ਬੀਜੇਪੀ ਕਰਦੀ ਰਹੇਗੀ। ਸੰਗਰੂਰ ਤੋਂ ਹੀ ਖਬਰ ਹੈ ਜਿੱਥੇ ਸਥਾਨਕ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ ਕਥਿਤ ਤੌਰ ਤੇ ਜਬਰੀ ਕੌਮੀ ਝੰਡੇ ਵੇਚਣ ਦੇ ਖਿਲਾਫ਼ ਪੰਜਾਬ ਸਟੂਡੈਂਟਸ ਯੂਨੀਅਨ ਸ਼ਹੀਦ ਰੰਧਾਵਾ ਦੀ ਅਗਵਾਈ ਵਿੱਚ ਕੱਲ੍ਹ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ, ਜਦਕਿ ਕਾਲਜ ਪ੍ਰਿੰਸੀਪਲ ਨੇ ਜਬਰੀ ਝੰਡੇ ਵੇਚਣ ਦੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਪੰਜਾਬ ਸਟੂਡੈਂਟਸ ਯੂਨੀਅਨ ਦੇ ਜ਼ਿਲ੍ਹਾ ਆਗੂ ਰਮਨ ਸਿੰਘ ਕਾਲਾਝਾੜੀ ਤੇ ਹੋਰ ਵਿਦਿਆਰਥੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਆਜ਼ਾਦੀ ਦੀ 75ਵੀਂ ਵਰ੍ਹੇਗੰਢ ਮਨਾਉਂਦਿਆਂ ਹਰ ਘਰ ਤਿਰੰਗਾ ਮੁਹਿੰਮ ਆਰੰਭੀ ਗਈ ਸੀ। ਭਾਵੇਂ ਕਹਿੰਦੇ ਆਜ਼ਾਦੀ ਦਿਹਾੜਾ ਲੰਘੇ ਨੂੰ ਹਫ਼ਤਾ ਹੋ ਚੱਲਿਆ, ਪਰ ਇਸ ਮੁਹਿੰਮ ਤਹਿਤ ਹਾਲੇ ਵੀ ਵਿੱਦਿਅਕ ਸੰਸਥਾਵਾਂ ਦੇ ਵਿੱਚ ਵਿਦਿਆਰਥੀਆਂ ਨੂੰ ਜਬਰੀ ਝੰਡੇ ਵੇਚੇ ਜਾ ਰਹੇ ਨੇ। ਉਹਨਾਂ ਦੋਸ਼ ਲਾਇਆ ਕਿ ਕਾਲਜ ਮੈਨੇਜਮੈਂਟ ਦੇ ਵੱਲੋਂ ਕੱਲ੍ਹ ਹਰੇਕ ਵਿਦਿਆਰਥੀ ਨੂੰ 25 ਰੁਪਏ ਪ੍ਰਤੀ ਝੰਡਾ ਵੇਚਿਆ ਗਿਆ ਹੈ, ਨਾਲ ਹੀ ਧਮਕੀ ਦਿੱਤੀ ਗਈ ਹੈ ਕਿ ਜੇਕਰ ਉਹ ਕੌਮੀ ਝੰਡਾ ਨਹੀਂ ਖਰੀਦਣਗੇ ਤਾਂ ਕਾਲਜ ਦਾ ਸ਼ਨਾਖਤੀ ਕਾਰਡ ਉਹਨਾਂ ਦਾ ਨਹੀਂ ਬਣੇਗਾ ਤੇ ਹਰ ਇੱਕ ਵਿਦਿਆਰਥੀ ਨੂੰ ਜ਼ਬਰਦਸਤੀ 2 ਜਾਂ 4 ਝੰਡੇ ਲੈਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਤੇ ਹਰ ਵਿਦਿਆਰਥੀ ਇਸ ਕਾਲਜ ਦੇ ਵਿੱਚ ਜਿਹੜਾ ਪੜ੍ਹਦਾ ਹੈ ਉਹ ਇੰਨੇ ਝੰਡੇ ਖਰੀਦਣ ਦੇ ਸਮਰੱਥ ਨਹੀਂ ਹੁੰਦਾ। ਜਦਕਿ ਕਾਲਜ ਪ੍ਰਿੰਸੀਪਲ ਸੁਖਬੀਰ ਸਿੰਘ ਨੇ ਵਿਦਿਆਰਥੀਆਂ ਨੂੰ ਜਬਰੀ ਝੰਡੇ ਵੇਚਣ ਦੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਵਿਦਿਆਰਥੀ ਆਪਣੀ ਮਰਜ਼ੀ ਨਾਲ ਕੌਮੀ ਝੰਡਾ ਖਰੀਦ ਸਕਦੇ ਨੇ ਤੇ ਖਰੀਦ ਰਹੇ ਨੇ, ਨਾ ਹੀ ਕਿਸੇ ਨੂੰ ਧੱਕੇ ਨਾਲ ਝੰਡਾ ਵੇਚਿਆ ਗਿਆ ਤੇ ਨਾ ਹੀ ਝੰਡਾ ਵੇਚਿਆ ਜਾਵੇਗਾ। ਲੁਧਿਆਣਾ ਤੋਂ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਕੱਲ੍ਹ ਮਾਣਹਾਨੀ ਕੇਸ ਦੇ ਵਿੱਚ ਪੇਸ਼ੀ ਭੁਗਤੀ, ਹਾਲਾਂਕਿ ਜੇਲ੍ਹ ਦੇ ਵਿੱਚ ਉਹ ਕਿਸੇ ਹੋਰ ਕੇਸ ਦੇ ਵਿੱਚ ਬੰਦ ਨੇ। ਪੁਲਿਸ ਨੇ ਬਰਨਾਲਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਸਿਮਰਜੀਤ ਬੈਂਸ ਨੂੰ
पटियाला लिया के अदालत विच पेश किया। पटियाला के विधायक वजो पिछली कांग्रेस सरकार दौरान सेहत मंत्री रहे ब्रह्म महिंद्रा ने कुछ साल पहला पटियाला की एक अदालत के मानहानि का केस दायर किया। इसकी अगली सुनवाई 5 सितंबर होगी। दरअसल ब्रह्म महिंद्रा जो सेहत मंत्री सन तो उदो विधायक होंदया सिमरजीत बैंस ने मीडिया से सोशल मीडिया राही महिंद्रा से दोष लाए थे कि वह अपने 6 अफसर राही पंजाब के नशा छुड़ाऊ केंद्र से एक विशेष फैक्टरी तो ही दवाई खरीदने के लिए दबाव पा रहे हैं। उस तो बाद महिंद्रा ने बैंस के खिलाफ एक केस दायर करवाया सी। पंजाब दे विच हुण लगातार हर विभाग दे विच घुटालियां दी जांच ही चल रही है। GNDU यानी कि गुरु नानक देव यूनिवर्सिटी दे उपकुलपति दे खिलाफ भी विजिलेंस ने जांच शुरू कर दिती है। ते दूसरे पासे पंजाबी यूनिवर्सिटी पटियाला दे विच इक दहाके दौरान वख-वख समयां ते 62 अध्यापकां दी कीती गई भर्ती विच कथित गड़बड़ियां दे दोषां तहत भी विजिलेंस दे वल्लों जांच कीती जा रही है। ते जांच दे पहले पड़ाव दे वजों कल यूनिवर्सिटी दे तत्काली रजिस्ट्रार डॉक्टर AS चावला जिहड़े सेवामुक्त हो चुके ने उन्हां समेत कुछ होरां अधिकारियों के बयान भी कलमबंद किए गए हैं। सो एक पासे जिथे सारे विभागों के पंजाब सरकार के वलों जांच आरंभी जा रही है उत्थे जिहड़े लोग ने वह भी अपनी समस्यावां नूं लैके सरकार नूं लगातार घेर रहे हैं। हुण पंजाब के मजदूर मुक्ति मोर्चा के वलों आप सरकार के खिलाफ हर जिले के पक्का मोर्चा लाने का ऐलान कर दिता है। मजदूर मुक्ति मोर्चा पंजाब के सूबा प्रधान भगवंत सिंह समाओ ने कहा है कि मान सरकार वालों कानून विभाग दीआं पोस्टां दे विच राखवेंकरण दा नोटिफिकेशन जारी करना राखवेंकरण दे हक विच दलित मजदूरां दे वालों कीते संघर्ष दी जित है। पर मोदी सरकार वांगू पंजाब दी मान सरकार भी दलित अते गरीब विरोधी सरकार है। उन्होंने कहा कि आम आदमी के नाँ ते वोटां वटोरन वाली मान सरकार पंजाब दे पेंडू ते दलित खेत मजदूरां नूं नज़रअंदाज कर रही है। मानसा दे विच 5 अगस्त तो लगातार मोर्चा चल रहा है ते हुण जथेबंदी दी बठिंडा इकाई ने भी पक्का मोर्चा शुरू कर दिता है। तो आने वाले समय के पंजाब के वख-वख जिलों के मोर्चे शुरू किए जाएंगे। पंजाब च मजदूरों के लिए घट्टो घट दिहाड़ी 700 रुपये लागू करवाने लोड़वंदा नूं रिहायशी प्लान दवाने मनरेगा कानून सख्ती नाल लागू करवा के हर मजदूर के लिए पूरा काम पूरी मजदूरी लागू करवाने के मजदूरों सिर चढ़े समुचे सरकारी ते निजी कर्जे की माफ़ी के लिए पंचायती जमीना चो तीजे हिस्से दीआं जमीना दलितों लिए सस्ते रेटा से अलॉट करवाने ते होर कई मंगा नूं लैके यह मोर्चा जिहड़ा शुरू किया गया है। पंजाबी ट्रिब्यून अखबार के हवाले के नाल एक खास खबर थानू दस दें हाँ कि पावरकॉम पंजाब का जिहड़ा बिजली वंडन वाली कंपनी वो वित्तीय तौर पर इन्नी क कमज़ोर हो चुकी है कि बीते समय के खरीदी गई बिजली दे हुण बकाए तारन दे लई भी कर्जा चुकना पवेगा। आम आदमी पार्टी की सरकार के वलों जिहड़ा जीरो बिलों का दावा किया गया है वादा पूरा किया गया है वह जीरो बिल आने हले बाकी ने पर उस तो पहला ही पावरकॉम माली संकट के फस गया जाता है। केंद्रीय बिजली मंत्रालय ने शिकंजा इन्ना कस दिता है कि पावरकॉम खरीदी गई बिजली के बकाए तारन दे विच कोई ढिल वरत ही नहीं सकता इसलिए हुण पावरकॉम नूं कर्जा लेना ही पवेगा क्योंकि आप सरकार दे लई हुण वेले सिर पावरकॉम नूं सबसिडी देनी भी किसी चुनौती तो घट नहीं होगी। पावरकॉम हुण करीब 1000 करोड़ रुपये का कर्जा चुकन की तैयारी कर रहा है ता जो 500 करोड़ रुपए तो वध के बकाए भी उतारे जा सकन। यह पहली वारी होया कि मासिक बकाए यानी कि महीनावार बकाए तारन वास्ते पावरकॉम दे कोल पैसा ही नहीं है। पहला हर महीने के 3 हफ्ते तो पहला ही बकाए क्लीयर कर दिते जाते सी। पावरकॉम सिर पहला ही 17,000 करोड़ रुपये का कर्जा चढ़ चुके है। ऐतकी तो कोला खरीदने लई भी 500 करोड़ रुपये का कर्जा चुकना पिया सी। 27 जुलाई तो 300 यूनिट प्रति महीना मुफ्त वाले बिजली बिल भी जारी होने शुरू हो गए हैं क्योंकि 1 जुलाई तो सरकार की यह सहूलत शुरू हो चुकी है। दूसरे पासे नवी आमदनी रुकी पई है क्योंकि जदों हुण फ्री की बिजली जानी शुरू हो गई है लोगों को लोगों तो हुण जिहड़ा पैसे आउणगे ही नहीं पर जिहड़ी सबसिडी हुंदी उहदे पैसे सरकार दिंदी है। सरकार भी पहला कर्जई हुई पई है तो वह हुण लोगों के जिहड़े जीरो बिलों वाले पैसे ने वह पावरकॉम नूं कदों तारेगी किवें तारेगी यह भी एक वड्डा सवाल है। हालांकि इस हफ्ते सरकार ने 200 करोड़ की सबसिडी पावरकॉम नूं जारी कर दी है। पंजाब सरकार नूं जीरो बिल दे लागू होने तो बाद 18,000 करोड़ रुपये बिजली सबसिडी तारनी पिया करेगी 1 साल की। पंजाब सरकार वल पुरानी सबसिडी भी करीब 9,000 करोड़ की बकाया खड़ी है तो पावरकॉम अजिहे हालातों के बावजूद बिजली की रिकॉर्ड मंग की पूर्ति कर रहा है। हालांकि माहिरां मुताबिक जून जुलाई के नालों अगस्त विच बिजली की मंग आम तौर पर घट जाती हुंदी है पर इस वारी उल्टा हो रहा है क्योंकि अगस्त दे विच पहली वारी होया है कि बिजली की मंग 14,000 मैगावाट नूं पार कर गई है। कल बिजली की मंग 14,300 मैगावाट रही
ਪਾਵਰਕੌਮ ਸਾਰੇ ਵਸੀਲਿਆਂ ਤੋਂ ਬਿਜਲੀ ਦੀ ਮੰਗ ਪੂਰੀ ਕਰ ਰਿਹਾ ਹੈ, ਇਸ ਕਰਕੇ ਪਾਵਰ ਕੱਟ ਲੱਗਣ ਦੀ ਕੋਈ ਖਬਰ ਹੈ ਜਿਹੜੀ ਉਹ ਕਿਸੇ ਪਾਸਿਓਂ ਨਹੀਂ ਮਿਲੀ। ਥੋੜਾ ਬਹੁਤ ਕੱਟ ਜ਼ਰੂਰ ਲੱਗਦਾ ਹੈ, ਪਰ ਲੰਬੇ ਲੰਬੇ ਕੱਟਾਂ ਤੋਂ ਪੰਜਾਬੀਆਂ ਨੂੰ ਰਾਹਤ ਮਿਲੀ ਹੋਈ ਹੈ। ਤੇ ਜੇ ਰਾਹਤ ਲੋਕਾਂ ਨੂੰ ਦੇਈ ਰੱਖਣੀ ਹੈ ਤਾਂ ਪਾਵਰਕੌਮ ਨੂੰ ਜ਼ਾਹਿਰ ਤੌਰ ਤੇ ਕਰਜ਼ਾ ਲੈਣਾ ਹੀ ਪਊਗਾ। ਪੰਜਾਬ ਦੀਆਂ ਖਾਸ ਖਬਰਾਂ ਦੇ ਖਾਸ ਬੁਲੇਟਿਨ ਦੇ ਵਿੱਚ ਹੁਣ ਕੁਝ ਹੋਰ ਖਬਰਾਂ ਤੁਹਾਨੂੰ ਦੱਸ ਦਿੰਦੇ ਆ। ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਦੇ ਵੱਲੋਂ MSP ਤੇ ਹੋਰਨਾਂ ਬਕਾਇਆ ਮੰਗਾਂ ਨੂੰ ਲੈ ਕੇ ਮਹਾਂਪੰਚਾਇਤ ਦਾ ਜਿਹੜਾ ਸੱਦਾ ਦਿੱਤਾ ਸੀ ਉਹ ਪੂਰਾ ਸਫਲ ਰਿਹਾ ਹੈ। ਦਿੱਲੀ ਦੇ ਜੰਤਰ ਮੰਤਰ ਤੇ ਸੋਮਵਾਰ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਵੱਖ ਵੱਖ ਸੂਬਿਆਂ ਤੋਂ ਕਿਸਾਨ ਪਹੁੰਚੇ। ਦਿੱਲੀ ਪੁਲਿਸ ਵੱਲੋਂ ਕੀਤੇ ਗਏ ਸਖ਼ਤ ਸੁਰੱਖਿਆ ਪ੍ਰਬੰਧਾਂ ਤੇ ਲਾਈਆਂ ਗਈਆਂ ਰੋਕਾਂ ਦੇ ਬਾਵਜੂਦ ਮਹਾਂਪੰਚਾਇਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਸਮੇਤ ਹਰਿਆਣਾ, UP, ਕੇਰਲਾ ਆਦਿ ਸੂਬਿਆਂ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚੇ। ਜੰਤਰ ਮੰਤਰ ਤੇ ਤਜਵੀਜ਼ਿਤ ਮਹਾਂਪੰਚਾਇਤ ਤੋਂ ਪਹਿਲਾਂ ਗਾਜ਼ੀਪੁਰ ਬਾਰਡਰ ਤੇ ਵਾਹਨਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਵੀ ਵੇਖਣ ਨੂੰ ਮਿਲੀਆਂ। ਮੋਰਚੇ ਦੇ ਲੀਡਰਾਂ ਨੇ ਦਾਅਵਾ ਕੀਤਾ ਕਿ ਕੁਝ ਟਿਕਾਣਿਆਂ ਤੇ ਜੰਤਰ ਮੰਤਰ ਵੱਲ ਵੱਧ ਰਹੇ ਕਿਸਾਨਾਂ ਨੂੰ ਰੋਕਿਆ ਵੀ ਗਿਆ, ਹਾਲਾਂਕਿ ਪੁਲਿਸ ਨੇ ਇਹਨਾਂ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਸੀ। ਇਸ ਦਰਮਿਆਨ ਸੰਯੁਕਤ ਕਿਸਾਨ ਮੋਰਚੇ ਨੇ ਵੀ ਬਿਆਨ ਜਾਰੀ ਕਰਕੇ ਸਪਸ਼ਟ ਕੀਤਾ ਕਿ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ ਸੀ, ਬਲਕਿ ਮੋਰਚੇ ਦੀਆਂ ਹੀ ਕੁਝ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਸੀ। ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਪ੍ਰਧਾਨਗੀ ਵਾਲੀ ਜਿਹੜੀ ਯੂਨੀਅਨ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਦਿੱਤਾ ਗਿਆ ਸੀ, ਪਰ SKM ਇਸ ਦਾ ਸਮਰਥਨ ਕਰਦਾ ਹੈ। ਇਹ ਬਿਆਨ SKM ਦੇ ਵੱਲੋਂ ਜਾਰੀ ਕੀਤਾ ਗਿਆ। ਮੋਰਚੇ ਦੇ ਇੱਕ ਹੋਰ ਲੀਡਰ ਅਭਿਮਨਿਉ ਸਿੰਘ ਕੁਹਾੜ, ਜਿਹੜੇ ਕਿ ਹਰਿਆਣੇ ਤੋਂ ਨੌਜਵਾਨ ਲੀਡਰ ਨੇ, ਉਹਨਾਂ ਨੇ ਕਿਹਾ ਕਿ ਇੱਕ ਦਿਨ ਦੀ ਮਹਾਂਪੰਚਾਇਤ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਕਰਵਾਈ ਹੈ। ਇਹਦੇ ਵਿੱਚ ਸਾਡੀਆਂ ਜਿਹੜੀਆਂ ਲਟਕਦੀਆਂ ਮੰਗਾਂ ਨੇ, ਜਿਹੜੀਆਂ ਪੂਰੀਆਂ ਕਰਨ ਦਾ ਸਰਕਾਰ ਨੇ ਵਾਅਦਾ ਕੀਤਾ ਸੀ ਪਰ ਹਾਲੇ ਤੱਕ ਨਹੀਂ ਪੂਰੀਆਂ ਹੋਈਆਂ, ਉਹ ਸਰਕਾਰ ਨੂੰ ਯਾਦ ਕਰਵਾਉਣ ਦੇ ਲਈ, ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਦਿੱਲੀ ਦੇ ਜੰਤਰ ਮੰਤਰੀ ਇਕੱਠੇ ਹੋਏ ਤੇ ਅਸੀਂ ਆਪਣੀਆਂ ਇਹਨਾਂ ਮੰਗਾਂ ਨੂੰ ਦੁਹਰਾਉਂਦੇ ਰਹਾਂਗੇ ਜਦੋਂ ਤੱਕ ਸਰਕਾਰ ਮੰਗਾਂ ਮੰਨ ਨਹੀਂ ਲੈਂਦੀ। ਕਿਸਾਨ ਲੀਡਰਾਂ ਨੇ ਦਾਅਵਾ ਕੀਤਾ ਕਿ ਪੰਜਾਬ, ਹਰਿਆਣਾ ਤੇ UP ਤੋਂ ਆ ਰਹੇ ਕਿਸਾਨਾਂ ਨੂੰ ਐਤਵਾਰ ਰਾਤ ਨੂੰ ਰੋਕ ਲਿਆ ਗਿਆ। ਉਹਨਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ, ਰਕਾਬਗੰਜ ਸਾਹਿਬ ਤੇ ਮੋਤੀ ਬਾਗ ਲਿਜਾਇਆ ਗਿਆ ਤੇ ਮਗਰੋਂ ਰਿਹਾ ਕਰ ਦਿੱਤਾ ਗਿਆ। ਹਾਲਾਂਕਿ ਇੱਕ ਦਿਨ ਪਹਿਲਾਂ ਹੀ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਟਿੱਕਰੀ ਬਾਰਡਰ ਦੇ ਉੱਤੇ ਪੁਲਿਸ ਦੇ ਵੱਲੋਂ ਰੋਕਾਂ ਉਸੇ ਤਰ੍ਹਾਂ ਦੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖੀਆਂ ਨੇ ਜਦੋਂ ਕਿਸਾਨ ਮੋਰਚਾ ਲੱਗਿਆ ਸੀ ਤੇ 9 ਮਹੀਨੇ ਬਾਅਦ ਫਿਰ ਵੱਡੇ ਇਕੱਠ ਦਿੱਲੀ ਦੇ ਵਿੱਚ ਦਿਸੇ ਨੇ, ਕਿਸਾਨਾਂ ਦੇ ਇਕੱਠ ਦਿਸੇ ਨੇ। ਹਾਲਾਂਕਿ ਸਰਕਾਰ ਰੋਕਣਾ ਚਾਹੁੰਦੀ ਸੀ, ਪੁਲਿਸ ਰੋਕਣਾ ਚਾਹੁੰਦੀ ਸੀ ਕਿ ਕਿਤੇ ਇੱਥੇ ਆ ਕੇ ਕਿਸਾਨ ਡੇਰੇ ਲਾ ਕੇ ਹੀ ਨਾ ਬਹਿ ਜਾਣ, ਪਰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਇੱਕ ਦਿਨ ਦੀ ਮਹਾਂਪੰਚਾਇਤ ਹੋਏਗੀ ਤੇ ਜੇ ਸਰਕਾਰ ਫਿਰ ਵੀ ਮੰਗਾਂ ਨਹੀਂ ਮੰਨਦੀ ਤਾਂ ਛੇਤੀ ਹੀ ਜਿਹੜੀ ਆਉਣ ਵਾਲੀ SKM ਦੀ ਮੀਟਿੰਗ ਹੈ ਉਸ ਦੇ ਵਿੱਚ ਕੁਛ ਨਾ ਕੁਛ ਰਣਨੀਤੀ ਹੈ ਜਿਹੜੀ ਉਹ ਬਣਾਈ ਜਾਵੇਗੀ। ਸੋ ਦਿੱਲੀ ਪੁਲਿਸ ਹੈ ਜਿਹੜੀ ਪੂਰੇ ਅਲਰਟ ਤੇ ਰਹੀ, ਡਰੋਨ ਕੈਮਰਿਆਂ ਦੇ ਨਾਲ ਨਜ਼ਰ ਵੀ ਰੱਖੇਗੀ, ਬਾਰਡਰਾਂ ਤੇ ਲੱਗੇ CCTV ਕੈਮਰਿਆਂ ਦੇ ਜ਼ਰੀਏ ਹਾਲਾਤਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਜੇ ਕੋਈ ਗੜਬੜ ਹੋਈ ਤਾਂ ਹਾਲਾਤ ਮੁਤਾਬਕ ਕਾਰਵਾਈ ਕਰਾਂਗੇ। ਪਸ਼ੂਆਂ ਦੇ ਵਿੱਚ ਫੈਲੀ ਲੰਪਿਸ ਕਹਿੰਦੀ ਬਿਮਾਰੀ ਕਾਰਨ ਹੋ ਰਹੇ ਪਸ਼ੂਆਂ ਦੇ ਨੁਕਸਾਨ ਪ੍ਰਤੀ ਸਰਕਾਰਾਂ ਦੀ ਲਾਪਰਵਾਹੀ ਨੂੰ ਦੇਖਦੇ ਹੋਏ ਪਸ਼ੂ ਪਾਲਕਾਂ ਦੇ ਵੱਲੋਂ ਕਿਸਾਨਾਂ ਦੇ ਸਮਰਥਨ ਦੇ ਨਾਲ, ਕਿਸਾਨਾਂ ਦੇ ਸਹਿਯੋਗ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨਾ ਲਾ ਦਿੱਤਾ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵੱਲੋਂ ਦਿੱਤੇ ਗਏ ਸੱਦੇ ਤੇ ਕਿਸਾਨਾਂ ਤੇ ਪਸ਼ੂ ਪਾਲਕਾਂ ਨੇ ਮੋਹਾਲੀ ਦੇ ਵਿੱਚ ਭਰਮਾ ਇਕੱਠ ਕੀਤਾ ਤੇ ਮੰਗਾਂ ਨਾ ਮੰਨੇ ਜਾਣ ਤੱਕ ਧਰਨਾ ਲਾਉਣ ਦਾ ਐਲਾਨ ਕਰ ਦਿੱਤਾ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਨਰਲ ਸਕੱਤਰ ਪਰਮਿੰਦਰ ਸਿੰਘ ਨੇ ਕਿਹਾ ਕਿ ਲੰਪਿਸ ਕਹਿੰਦੇ ਨਾਲ ਮਰਨ ਵਾਲੇ ਪਸ਼ੂਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਪਰ ਸਰਕਾਰਾਂ ਦੀ ਲਾਪਰਵਾਹੀ ਲਗਾਤਾਰ ਜਾਰੀ ਹੈ। ਮਰਨ ਵਾਲੇ ਪਸ਼ੂਆਂ ਦੀ ਗਿਣਤੀ ਕਹਿੰਦੇ ਪੰਜਾਬ 'ਚ 1 ਲੱਖ ਤੱਕ ਪਹੁੰਚ ਗਈ ਹੈ, ਪਰ ਸਰਕਾਰ ਦੇ ਇੰਤਜ਼ਾਮ ਹਾਲੇ ਵੀ ਬਹੁਤੇ ਚੰਗੇ ਨਹੀਂ ਹਨ। ਸਰਕਾਰ ਨੇ ਦੁੱਧ ਦਾ ਰੇਟ ਵਧਾਉਣ ਦਾ ਵੀ ਐਲਾਨ ਕੀਤਾ ਸੀ, ਪਰ ਹਾਲੇ ਤੱਕ ਉਹ ਵੀ ਸਾਨੂੰ ਮਿਲਿਆ ਨਹੀਂ ਹੈ। ਸਰਕਾਰਾਂ ਦੀ ਬੇਰੁਖੀ ਅਤੇ ਪਸ਼ੂਆਂ ਦੇ ਵਿੱਚ ਫੈਲੀ ਲੰਪੀ ਸਕਿਨ ਦੀ ਬਿਮਾਰੀ ਨੇ ਕਹਿੰਦੇ ਸਾਨੂੰ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਕੀਤਾ ਹੈ ਤੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜਿਹੜੇ ਇੱਕ ਗਾਂ ਵਧੀਆ ਦੁਧਾਰੂ ਗਾਂ ਆ ਉਹ 1 ਲੱਖ ਰੁਪਏ ਦੇ ਘੱਟ ਨਹੀਂ ਆਉਂਦੀ, ਅਤੇ ਜੇ ਸਾਡਾ 10 ਕੁ ਹਜ਼ਾਰ ਵੀ ਜੇ ਥੋੜ੍ਹੇ ਤੋਂ ਥੋੜ੍ਹਾ ਮੰਨੀਏ ਅਸੀਂ ਤਾਂ 10 ਕੁ ਹਜ਼ਾਰ ਡੰਗਰ ਤਾਂ ਘੱਟ ਤੋਂ ਘੱਟ ਮਰ ਗਿਆ ਹੋਣਾ, ਇਦੋਂ ਵੀ ਜ਼ਿਆਦਾ ਦੀ ਆਸ ਹੈ ਕਿਉਂਕਿ ਕਈਆਂ ਦੀਆਂ ਤਾਂ ਖੋਲ੍ਹੀਆਂ ਖਾਲੀ ਹੋ ਗਈਆਂ ਨੇ। ਕਈ ਕਿਸੇ ਦੇ 5 ਮਰ ਗਏ, ਮੇਰੇ ਇੱਕ ਰਿਸ਼ਤੇਦਾਰ ਦੇ ਖੁਦ ਮੇਰੇ ਜਮਾਈ ਦੇ 4 ਗਾਇਆਂ ਸੀ ਦੁਧਾਰੂ, ਉਹ 4 ਮਰ ਗਈਆਂ, ਔਰ ਹੋਰ ਵੀ ਤਕਰੀਬਨ ਬਾਕੀ ਦੇ ਡੰਗਰ ਵੀ ਸਾਰੇ ਹੁਣ ਕੋਈ ਦੁੱਧ ਦਾ ਮਤਲਬ ਨਹੀਂ ਹੈਗਾ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਰਕਾਰ ਇਸ ਗੱਲ ਬਾਰੇ ਧਿਆਨ ਦੇਵੇ ਔਰ ਲੋਕਾਂ ਦਾ ਨੁਕਸਾਨ ਦੀ ਜਿਹੜੀ ਉਹ ਪੂਰਤੀ ਕਰੇ ਔਰ ਡੰਗਰਾਂ ਦੇ ਹਿਫਾਜ਼ਤ ਕਰੇ ਔਰ ਡਾਕਟਰ ਔਰ ਬਾਹਰੋਂ ਮੈਡੀਸਨ ਮੰਗਾਇਆ ਜਾਵੇ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਰਕਾਰ ਤੋਂ ਉਮੀਦ ਕਰਦਾ
ਬਈ ਸਰਕਾਰ ਇਹ ਸਾਡੀ ਸੁਣੂਗੀ। ਅਗਰ ਜੇ ਨਾ ਸੁਣੀ ਤਾਂ ਫਿਰ ਅਸੀਂ ਇਹਨੂੰ ਹੋਰ ਹਾਈਲਾਈਟ ਕਰਾਂਗੇ ਔਰ ਪੂਰੇ ਪੰਜਾਬ 'ਚ ਲੜਾਈ ਨੂੰ ਲਿਜਾਵਾਂਗੇ ਔਰ ਸਰਕਾਰ ਦੇ ਇਸ ਚੰਡੀਗੜ੍ਹ ਨੂੰ ਪੂਰਾ ਜਿਸ ਤਰ੍ਹਾਂ ਦਿੱਲੀ ਘੇਰੀ ਸੀ ਓਕਣ ਅੰਦੋਲਨ ਬਣਾ ਕੇ ਟਰਾਲੀਆਂ ਬਣਾ ਕੇ ਪੂਰਾ ਚੰਡੀਗੜ੍ਹ ਨੂੰ ਘੇਰਾਂਗੇ ਔਰ ਸਰਕਾਰ ਨੂੰ ਘੇਰਾਂਗੇ, ਆਪਣਾ ਅਸੀਂ ਹੱਕ ਲੈ ਕੇ ਰਹਾਂਗੇ। ਸੂਬਾ ਸਰਕਾਰ ਪੰਜਾਬ ਦੇ ਲੋਕਾਂ ਨੂੰ ਘਰ ਘਰ ਰਾਸ਼ਨ ਮੁਹੱਈਆ ਕਰਵਾਉਣ ਦੇ ਲਈ ਇਸ ਸਾਲ 1 ਅਕਤੂਬਰ ਤੋਂ ਆਟੇ ਦੀ ਹੋਮ ਡਿਲੀਵਰੀ ਸ਼ੁਰੂ ਕਰਨ ਜਾ ਰਹੀ ਹੈ। ਵਾਅਦੇ ਦੇ ਤਹਿਤ ਆਟਾ ਦਾਲ ਯੋਜਨਾ ਨੂੰ ਸ਼ੁਰੂ ਕਰਨ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਯੋਜਨਾ ਨੂੰ ਲਾਗੂ ਕਰਨ ਲਈ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਮਾਰਕਫੈਡ ਨੇ ਕਣਕ ਦੀ ਮਿਲਿੰਗ ਦੇ ਲਈ 25 ਕੰਪਨੀਆਂ ਦੀ ਚੋਣ ਕੀਤੀ ਹੈ। ਇਹ ਸਕੀਮ ਸੂਬੇ ਭਰ ਦੇ ਵਿੱਚ ਇੱਕੋ ਪੜਾਅ ਦੇ ਵਿੱਚ ਲਾਗੂ ਕਰ ਦਿੱਤੀ ਜਾਏਗੀ। ਪੂਰੇ ਸੂਬੇ ਨੂੰ 8 ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ। ਸਮਾਰਟ ਕਾਰਡ ਧਾਰਕਾਂ ਦੇ ਘਰਾਂ ਤੱਕ ਆਟਾ ਪਹੁੰਚਾਉਣ ਦੇ ਲਈ GPS ਤੇ ਕੈਮਰਿਆਂ ਵਾਲੇ ਵਾਹਨ ਵਰਤੋਂ ਦੇ ਵਿੱਚ ਲਿਆਂਦੇ ਜਾਣਗੇ, ਜਿਨ੍ਹਾਂ ਦੇ ਵਿੱਚ ਤੋਲਣ ਵਾਲੀ ਮਸ਼ੀਨ ਵੀ ਉਪਲਬਧ ਹੋਵੇਗੀ। ਕਣਕ ਦੇਣ ਦੇ ਲਈ ਸਰਕਾਰ ਨੇ ਪਨਗ੍ਰੇਨ ਦੀ ਡਿਊਟੀ ਲਾਈ ਹੈ ਤੇ ਮਾਰਕਫੈਡ ਹੈ ਜਿਹੜੀ ਉਹ ਕਣਕ ਨੂੰ ਪੀ ਕੇ ਆਟਾ ਘਰ ਘਰ ਪਹੁੰਚਾਉਣ ਦੇ ਲਈ ਜ਼ਿੰਮੇਵਾਰ ਹੋਏਗੀ। ਹਰ ਮਹੀਨੇ 75,000 ਮੀਟ੍ਰਿਕ ਟਨ ਆਟਾ ਲੋਕਾਂ ਦੇ ਘਰੋਂ ਘਰੀ ਪਹੁੰਚਾਇਆ ਜਾਊਗਾ। 1,58,00,000 ਲਾਭਪਾਤਰੀਆਂ ਨੂੰ ਹੋਮ ਡਿਲੀਵਰੀ ਆਟੇ ਦੀ ਦਿੱਤੀ ਜਾਊਗੀ ਤੇ ਸਾਰੀ ਜਾਣਕਾਰੀ ਆਨਲਾਈਨ ਅਪਡੇਟ ਹੋਵੇਗੀ। ਜਿਹੜੇ ਵੀ ਲਾਭਪਾਤਰੀ ਨੇ ਕਣਕ ਜਾਂ ਆਟਾ ਲੈਣਾ ਉਸ ਨੂੰ 15 ਦਿਨ ਪਹਿਲਾਂ ਪੋਰਟਲ ਤੇ ਜਾ ਕੇ ਜਾਂ ਆਪ ਹਾਜ਼ਰ ਹੋ ਕੇ ਖੁਰਾਕ ਸਪਲਾਈ ਵਿਭਾਗ ਨੂੰ ਸੂਚਿਤ ਕਰਨਾ ਹੋਵੇਗਾ। ਇਹ ਇੱਥੇ ਜ਼ਰੂਰ ਇੱਕ ਗੁੰਝਲਦਾਰ ਗੱਲ ਹੈ ਜਿਹੜੀ ਉਹ ਸਰਕਾਰ ਨੇ ਲੋਕਾਂ ਨੂੰ ਦੇ ਦਿੱਤੀ ਹੈ ਕਿ ਪੋਰਟਲ ਦੇ ਉੱਤੇ ਜਾ ਕੇ ਜਾਂ ਤੁਸੀਂ ਆਨਲਾਈਨ ਰਿਕੁਐਸਟ ਪਾਓਗੇ ਜਾਂ ਫਿਰ ਖੁਦ ਹਾਜ਼ਰ ਹੋ ਕੇ ਖੁਰਾਕ ਸਪਲਾਈ ਵਿਭਾਗ ਨੂੰ ਜਾਣਕਾਰੀ ਦਿਓਗੇ। ਤੇ ਹੁਣ ਇਹਦੇ ਵਿੱਚ ਇਹ ਗੱਲ ਗੁੰਝਲਦਾਰ ਇਸ ਕਰਕੇ ਹੈ ਕਿਉਂਕਿ ਜਿਹੜੇ ਲੋਕ ਆਟਾ ਦਾਲ ਲੈਂਦੇ ਨੇ ਸਰਕਾਰ ਤੋਂ ਮੁਫਤ ਦੇ ਵਿੱਚ, ਉਹਨਾਂ ਦੇ ਆਰਥਿਕ ਹਾਲਾਤ ਕਿਹੋ ਜਿਹੇ ਹੁੰਦੇ ਨੇ ਇਹ ਜ਼ਰੂਰ ਸਮਝਣ ਦੀ ਲੋੜ ਹੈ। ਆਨਲਾਈਨ ਵਿਧੀਆਂ ਦੇ ਨਾਲ ਉਹ ਕਿੰਨੇ ਕੁ ਆਪਣੇ ਆਪ ਨੂੰ ਅਪਡੇਟ ਰੱਖਦੇ ਹੋਣਗੇ ਇਹ ਵੀ ਜ਼ਰੂਰ ਸਮਝਣ ਦੀ ਲੋੜ ਹੈ ਕਿ ਜਿਹੜੇ ਬੰਦੇ ਦੇ ਕੋਲ ਆਟਾ ਰੋਜ਼ਾਨਾ ਰੋਟੀ ਬਣਾਉਣ ਨੂੰ ਲੈਣ ਖਾਤਰ ਖਰੀਦਣ ਖਾਤਰ ਆਟਾ ਨਹੀਂ ਹੈ ਤੇ ਉਹ ਸਮਾਰਟਫੋਨ ਕਿਵੇਂ ਖਰੀਦਦਾ ਹੋਏਗਾ? ਕੀ ਉਹਦੇ ਕੋਲ ਲੈਪਟਾਪ ਹੋਣਗੇ ਕਿ ਉਹ ਜਾ ਕੇ ਆਨਲਾਈਨ ਪੋਰਟਲ ਤੇ ਖੁਦ ਆਪਣੇ ਆਪ ਨੂੰ ਦਰਜ ਕਰਾਉਣਗੇ? ਸੋ ਇਹ ਥੋੜਾ ਜਿਹਾ ਇੱਥੇ ਜ਼ਰੂਰ ਸਵਾਲ ਉੱਠਦਾ ਹੈ। ਸਰਕਾਰ ਨੇ ਇਹ ਗੱਲ ਸਾਫ਼ ਕੀਤੀ ਹੈ ਕਿ ਜੇਕਰ ਇੱਕ ਪੈਕਟ ਦੇ ਵਿੱਚੋਂ 1 ਗ੍ਰਾਮ ਤੋਂ ਵੀ ਘੱਟ ਆਟਾ ਨਿਕਲੂਗਾ ਤਾਂ ਜ਼ਿਲ੍ਹਾ ਅਧਿਕਾਰੀ ਦੀ ਜਵਾਬਦੇਹੀ ਲਾਜ਼ਮੀ ਹੋਵੇਗੀ। ਸਰਕਾਰੀ ਦਾਅਵੇ ਮੁਤਾਬਿਕ 1 ਅਕਤੂਬਰ ਤੋਂ ਇਹ ਸਕੀਮ ਸ਼ੁਰੂ ਹੋਣ ਜਾ ਰਹੀ ਹੈ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਸੀ ਕਿ ਪੁੱਛਿਆ ਜਾਏਗਾ, ਜਿਹੜੇ ਲੋਕ ਨੇ ਪੰਜਾਬ ਦੇ ਲੋੜਵੰਦ ਉਹਨਾਂ ਤੋਂ ਪੁੱਛਿਆ ਜਾਏਗਾ ਕਿ ਉਹਨਾਂ ਨੇ ਆਟਾ ਲੈਣਾ ਜਾਂ ਫਿਰ ਕਣਕ ਲੈਣੀ ਹੈ। ਕਿਉਂਕਿ ਜਦੋਂ ਬਜਟ ਦੇ ਵਿੱਚ ਇਸ ਗੱਲ ਦਾ ਐਲਾਨ ਕਰ ਦਿੱਤਾ ਗਿਆ ਸੀ ਬਜਟ ਸੈਸ਼ਨ ਦੇ ਵਿੱਚ ਕਿ ਆਟਾ ਘਰ ਘਰ ਦੇਵਾਂਗੇ ਤਾਂ ਵਿਰੋਧੀਆਂ ਨੇ ਬੜਾ ਵਿਰੋਧ ਵੀ ਕੀਤਾ ਸੀ ਕਿ ਆਟਾ ਦੇਣ ਦੇ ਨਾਲੋਂ ਕਣਕ ਵਾਲੀ ਜਿਹੜੀ ਸਕੀਮ ਹੈ ਉਹ ਜ਼ਿਆਦਾ ਬਿਹਤਰ ਹੈ ਕਿਉਂਕਿ ਆਟੇ ਨੂੰ ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਤੁਸੀਂ ਸਟੋਰ ਕਰਕੇ ਨਹੀਂ ਰੱਖ ਸਕਦੇ, ਆਟਾ ਛੇਤੀ ਖਰਾਬ ਹੋ ਜਾਂਦਾ ਹੈ। ਕਣਕ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਬਹੁਤ ਸਾਰੀਆਂ ਵਿਧੀਆਂ ਨੇ ਤੇ ਵਿਰੋਧੀਆਂ ਨੇ ਤੰਜ ਵੀ ਕਸੇ ਸੀ ਕਿ ਹੁਣ ਲੋਕਾਂ ਦੇ ਘਰੋਂ ਘਰੀ ਰੋਟੀ ਬਣਾਉਣ ਵਾਲੀਆਂ ਵੀ ਰੱਖ ਲਓ, ਫਿਰ ਲੋਕਾਂ ਨੂੰ ਰੋਟੀ ਬਣਾ ਕੇ ਵੀ ਦੇ ਦਿਆ ਕਰੋ ਸਰਕਾਰ ਜੀ। ਸੋ ਇਸ ਤਰ੍ਹਾਂ ਦੇ ਤੰਜ ਨੇ ਜਿਹੜੇ ਉਹ ਕਸੇ ਗਏ ਸੀ। ਖੈਰ, ਇਸ ਸਕੀਮ ਦਾ ਐਲਾਨ ਹੋਣ ਤੋਂ ਬਾਅਦ ਹੁਣ ਇਸ ਗੱਲ ਦੀ ਚਰਚਾ ਵੀ ਜ਼ੋਰਾਂ ਤੇ ਹੈ ਕਿ ਡਿਪੂ ਹੋਲਡਰਾਂ ਦਾ ਹੁਣ ਕੀ ਬਣੇਗਾ। ਪੰਜਾਬ ਦੇ ਵਿੱਚ 16,000 ਤੋਂ ਵੀ ਵੱਧ ਡਿਪੂ ਹੋਲਡਰ ਨੇ, ਉਹਨਾਂ ਨੂੰ ਪ੍ਰਤੀ ਵਿਅਕਤੀ ਹੁਣ ਤੱਕ ਕਮਿਸ਼ਨ ਮਿਲਦਾ ਸੀ। ਆਟਾ ਦਾਲ ਸਕੀਮ ਤਹਿਤ ਸਮਾਰਟ ਕਾਰਡ ਧਾਰਕਾਂ ਨੂੰ 2 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪ੍ਰਤੀ ਮਹੀਨਾ 5 ਕਿਲੋ ਕਣਕ ਦਿੱਤੀ ਜਾਂਦੀ ਸੀ ਤੇ ਡਿਪੂ ਹੋਲਡਰ ਇਹ ਜਿਹੜੀ ਆਟਾ ਕਣਕ ਹੈ ਮਾਫ ਕਰਨਾ ਦਾਲ ਤੇ ਕਣਕ ਹੈ ਉਹ ਦਿੰਦੇ ਸੀ ਲੋਕਾਂ ਨੂੰ, ਉਹ ਇੱਕ ਜ਼ਰੀਆ ਬਣਦੇ ਸੀ, ਪਰ ਹੁਣ ਇਹਨਾਂ ਦਾ ਇੱਕ ਕਮਿਸ਼ਨ ਹੈ ਜਿਹੜਾ ਉਹ ਖਤਮ ਹੋ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੋਂ ਮੰਗ ਕੀਤੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਵੇ। SGPC ਦੇ ਜਨਰਲ ਸਕੱਤਰ ਕਰਨੈਲ ਸਿੰਘ ਪੰਜੋਲੀ ਨੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਮੰਗ ਪੱਤਰ ਸੌਂਪ ਕੇ 9 ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ 9 ਸਿੰਘ ਨੇ ਜਿਹੜੇ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਆਪਣੀਆਂ ਸਜ਼ਾਵਾਂ ਤੋਂ ਵੱਧ ਸਜ਼ਾ ਹੁਣ ਇਹ ਕਿਉਂ ਭੁਗਤਣ? 9 ਨਾਵਾਂ ਦੇ ਵਿੱਚ ਗੁਰਦੀਪ ਸਿੰਘ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਲਖਵਿੰਦਰ ਸਿੰਘ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ ਅਤੇ ਪਰਮਜੀਤ ਸਿੰਘ ਭਿਓਰਾ ਦੇ ਨਾਮ ਸ਼ਾਮਿਲ ਨੇ। ਇਸ ਮੌਕੇ ਪੰਜੋਲੀ ਨੇ ਬੀਬੀ ਬਲਕੀਸ ਬਾਨੋ ਦੇ ਨਾਲ ਸਮੂਹਿਕ ਬਲਾਤਕਾਰ ਕਰਨ ਵਾਲੇ 11 ਦੋਸ਼ੀਆਂ ਨੂੰ ਸਜ਼ਾ ਪੂਰੀ ਕਰਨ ਤੋਂ ਪਹਿਲਾਂ ਹੀ ਰਿਹਾਅ ਕਰਨ ਤੇ ਵੀ ਇਤਰਾਜ਼ ਕੀਤਾ ਤੇ ਨਾਲ ਹੀ ਪਿਛਲੇ ਦਿਨੀ SGPC ਪ੍ਰਧਾਨ ਨੇ ਜਿਹੜਾ ਸਵਾਲ ਪੁੱਛਿਆ ਸੀ ਕਿ ਜਿਹੜੇ ਦੋਸ਼ੀ ਬਲਾਤਕਾਰ ਦੇ ਉਹਨਾਂ ਨੂੰ ਤੁਸੀਂ ਰਿਹਾਅ ਕਰ ਰਹੇ ਹੋ, ਪਰ ਜਿਹੜੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾਅ ਕਿਉਂ ਨਹੀਂ ਕੀਤਾ ਜਾ ਰਿਹਾ? ਤੇ ਇਸ ਮੌਕੇ ਪੰਜੋਲੀ ਨੇ ਪਿਛਲੇ 3 ਹਫ਼ਤਿਆਂ ਤੋਂ ਬੁੜੈਲ ਜੇਲ੍ਹ ਦੇ ਵਿੱਚ ਲਗਾਤਾਰ ਭੁੱਖ ਹੜਤਾਲ ਤੇ ਚੱਲ ਰਹੇ ਭਾਈ ਲਖਵਿੰਦਰ ਸਿੰਘ ਦਾ ਮਾਮਲਾ ਵੀ ਰਾਜਪਾਲ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੂੰ ਮੁਲਾਕਾਤ ਦਾ ਸਮਾਂ ਦੇਣ ਦੀ ਮੰਗ ਵੀ ਕੀਤੀ। ਮੈਂ ਸਰਦਾਰ ਲਖਵਿੰਦਰ ਲਖਵੀਰ ਸਿੰਘ ਤੇ ਸਰਦਾਰ ਜੰਗ ਸਿੰਘ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਕਿ ਇਹ ਜਿਹੜੇ ਨੌਜਵਾਨ ਨੇ
ਇਹ 9 ਸਿੰਘਾਂ ਬਾਰੇ ਅਸੀਂ ਉਹਨਾਂ ਨੂੰ ਚੇਚੇ ਤੌਰ 'ਤੇ 22 ਨੇਮ ਲਿਖ ਕੇ ਦਿੱਤਾ ਕਿ ਇਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਅਸੀਂ ਗਵਰਨਰ ਸਾਹਿਬ ਨੂੰ ਵੀ ਜਦੋਂ ਗੱਲਬਾਤ ਕੀਤੀ ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਅਤੇ ਇਹ ਸਜ਼ਾਵਾਂ ਪੂਰੀਆਂ ਹੋ ਜਾਣ ਦੇ ਬਾਵਜੂਦ ਵੀ ਭਾਰਤ ਦੀ ਸਰਕਾਰ ਨੇ ਇੱਕ ਆਰਡੀਨੈਂਸ ਜਾਰੀ ਕੀਤਾ ਸੀ 2019 ਵਿੱਚ ਕਿ ਸੂਬਿਆਂ ਦੀਆਂ ਸਰਕਾਰਾਂ ਇਹਨਾਂ ਸਿੰਘਾਂ ਨੂੰ ਰਿਹਾਅ ਕਰ ਦੇਣ, ਲੇਕਿਨ ਸਰਕਾਰ ਆਪਣੇ ਫੈਸਲੇ ਤੋਂ ਆਪਣੇ ਮਤਲਬ ਉਹ ਤੋਂ ਪਿੱਛੇ ਹਟੀ। ਅੱਜ ਤੱਕ ਕਿਸੇ ਨੇ ਰਿਹਾਅ ਕਰਨ ਦਾ ਯਤਨ ਨਹੀਂ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 15 ਅਗਸਤ ਵਾਲੇ ਦਿਨ 11 ਦੋਸ਼ੀ ਜਿਨ੍ਹਾਂ ਨੇ 15 ਸਾਲ ਕੈਦ ਕੱਟੀ, ਜਿਹੜੀ ਬੀਬੀ ਬਿਲਕਿਸ ਬਾਨੋ ਨਾਲ ਸਮੂਹਕ ਬਲਾਤਕਾਰ ਕੀਤਾ ਅਤੇ ਉਹਦੀ 4 ਮਹੀਨੇ ਦੀ ਗਰਭਵਤੀ ਸੀ ਉਹ, ਅਤੇ ਉਹਦੀ ਲੜਕੀ ਜਿਹੜੀ ਸੀ 3 ਸਾਲ ਦੀ ਕੰਧਾਂ ਨਾਲ ਮਾਰ ਮਾਰ ਕੇ ਮਾਰਿਆ, ਉਹਨਾਂ 14 ਜੀਆਂ ਦਾ ਉਹਦਾ ਉਹਨਾਂ ਲੋਕਾਂ ਨੇ ਕਤਲ ਕੀਤਾ। ਉਹ ਸਾਰੇ ਦੇ ਸਾਰੇ ਮਤਲਬ ਦੇਸ਼ ਦੀ ਆਜ਼ਾਦੀ ਦੇ ਦਿਵਸ 'ਤੇ ਰਿਹਾਅ ਕੀਤੇ ਗਏ। ਜੋ ਨਿੰਦਣਯੋਗ ਮਤਲਬ ਕਾਰਵਾਈ ਸੀ ਉਹ ਲੋਕ ਜਿਨ੍ਹਾਂ ਨੇ ਐਡਾ ਵੱਡਾ ਕ੍ਰਾਈਮ ਕੀਤਾ। ਦੂਜੀ ਅਸੀਂ ਜਿਹੜੀ ਉਹਨਾਂ ਦੇ ਅੱਗੇ ਮੰਗ ਰੱਖੀ ਸੀ ਕਿ ਜਿਹੜੇ ਭਾਈ ਲਖਵਿੰਦਰ ਸਿੰਘ ਬੁੜੈਲ ਜੇਲ੍ਹ 'ਚ ਪਿਛਲੀ 26 ਤਰੀਕ ਤੋਂ ਭੁੱਖ ਹੜਤਾਲ 'ਤੇ ਆ, ਅਸੀਂ ਉਹਦੀ ਮੁਲਾਕਾਤ ਕਰਨੀ ਚਾਹੁੰਦੇ ਹਾਂ ਅਤੇ ਸਾਨੂੰ ਉਹਦੀ ਮੁਲਾਕਾਤ ਲਈ ਅਸੀਂ ਚਿੱਠੀ ਲਿਖੀ ਗਵਰਨਰ ਪੰਜਾਬ ਨੂੰ, ਮੈਂ ਉਚੇਚੇ ਤੌਰ 'ਤੇ ਲਿਖੀ ਸੀ। ਜੇ ਸਾਡੀ ਇੱਥੇ ਗੱਲ ਨਾ ਸੁਣੀ ਗਈ ਤਾਂ ਅਸੀਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਮਿਲਾਂਗੇ, ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਮਿਲਾਂਗੇ, ਅਤੇ ਜੇ ਉਸ ਤੋਂ ਬਾਅਦ ਨਾ ਹੋਇਆ ਫਿਰ ਅਗਲਾ ਸਾਡੇ ਕੋਲ ਰਾਹ ਕੇਵਲ ਅਤੇ ਕੇਵਲ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਦਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ 'ਤੇ ਵਿਚਾਰ ਕੇ ਅਗਲੇ ਪੜਾਅ ਦਾ ਐਲਾਨ ਫਿਰ ਕਰ ਦਿੱਤਾ ਜਾਏਗਾ। ਜਦੋਂ ਪੰਜੋਲੀ ਨੂੰ ਅਕਾਲੀ ਦਲ ਦੀ 10 ਸਾਲ ਵੇਲੇ ਦੀ ਸਰਕਾਰ ਵਕਤ ਸਿੰਘਾਂ ਦੀ ਰਿਹਾਈ ਲਈ ਕੋਈ ਕਦਮ ਕਿਉਂ ਨਹੀਂ ਚੁੱਕੇ ਗਏ ਸਵਾਲ ਪੁੱਛਿਆ ਗਿਆ ਤਾਂ ਉਹ ਟਾਲਾ ਵੱਟ ਗਏ। ਹਾਲਾਂਕਿ ਉਹਨਾਂ ਨੇ ਵਿੱਚ ਵਿਚਾਲੇ ਇਹ ਜ਼ਰੂਰ ਮੰਨਿਆ ਕਿ ਇਹ ਅਕਾਲੀ ਸਰਕਾਰ ਦੀ ਇੱਕ ਵੱਡੀ ਗਲਤੀ ਰਹੀ ਹੈ। ਮੇਰਾ ਖਿਆਲ ਹੈ ਤੁਹਾਡੇ 'ਚੋਂ ਕਈ ਸਿੰਘਾਂ ਦੀ ਉਮਰ ਤਾਂ ਸ਼ਾਇਦ ਮੇਰੇ ਨਾਲੋਂ ਬਹੁਤ ਛੋਟੀ ਹੈ। ਮੈਂ ਆਪਣੇ ਪੱਧਰ 'ਤੇ ਤੁਹਾਨੂੰ ਦੱਸਦਾ, ਮੇਰਾ ਖਿਆਲ ਹੈ ਵੀ ਜਿੰਨੀ ਸੰਘਰਸ਼ ਮੈਂ ਕੀਤਾ ਇਹਨਾਂ ਸਿੰਘਾਂ ਦੀ ਰਿਹਾਈ ਲਈ, ਕਦੇ ਪੁਰਾਣੀਆਂ ਖਬਰਾਂ ਪੜ੍ਹ ਕੇ ਦੇਖ ਲਿਓ, ਮੈਂ ਕਾਲੇ ਚੋਲੇ ਪਾ ਕੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਦੇ ਬੂਹੇ 'ਤੇ ਵੀ, ਰਾਸ਼ਟਰਪਤੀ ਦੇ ਬੂਹੇ 'ਤੇ ਵੀ, ਅਤੇ ਇੱਥੇ ਗਵਰਨਰ ਦੇ ਬੂਹੇ 'ਤੇ ਵੀ, ਪੰਜਾਬ ਦੀ ਸਰਕਾਰ ਦੇ ਬੂਹੇ 'ਤੇ ਵੀ ਸੰਗਲ ਪਾ ਕੇ ਗਲਾਂ ਦੇ ਵਿੱਚ ਅਤੇ ਆਪਣੇ ਆਪ ਨੂੰ ਜੰਜੀਰਾਂ 'ਚ ਜਕੜ ਕੇ ਕਾਲੇ ਚੋਲੇ ਪਾ ਕੇ ਬੜੇ ਸੰਘਰਸ਼ ਕੀਤੇ ਨੇ। ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਿਲਕੁਲ ਚਾਹੀਦਾ ਸੀ ਕਿ ਜਦੋਂ ਉਹਨਾਂ ਦੀ ਬੀਜੇਪੀ ਨਾਲ ਸੰਧੀ ਸੀ ਉਦੋਂ ਯਤਨ ਕੀਤੇ ਜਾਣੇ ਚਾਹੀਦੇ ਸੀ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 24 ਅਗਸਤ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਪਹੁੰਚ ਰਹੇ ਨੇ ਅਤੇ ਇਸ ਵਾਰ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੋਈ ਵੀ ਚੂਕ ਨਾ ਰਹੇ, ਇਸ ਲਈ ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਕਾਫੀ ਸੁਚੇਤ ਲੱਗ ਰਹੀਆਂ ਨੇ। ਸੁਰੱਖਿਆ ਏਜੰਸੀਆਂ ਪੂਰੇ ਅਲਰਟ 'ਤੇ ਨੇ, ਆਪਣੇ ਕੰਨੀਓਂ ਕੋਈ ਪ੍ਰਬੰਧਾਂ ਦੀ ਘਾਟ ਨਹੀਂ ਛੱਡੀ ਜਾ ਰਹੀ ਤਾਂ ਜੋ ਲੰਘੀ 5 ਫਰਵਰੀ ਨੂੰ ਫਿਰੋਜ਼ਪੁਰ ਰੈਲੀ ਵਾਲੇ ਹਾਲਾਤ ਮੁੜ ਦੁਹਰਾਏ ਨਾ ਜਾਣ। 24 ਅਗਸਤ ਨੂੰ ਨਿਊ ਚੰਡੀਗੜ੍ਹ ਦੇ ਮੈਡੀਸਿਟੀ ਦੇ ਵਿੱਚ ਹੋਮੀ ਭਾਭਾ ਕੈਂਸਰ ਹਸਪਤਾਲ ਦਾ ਉਦਘਾਟਨ ਕਰਨ ਦੇ ਲਈ ਪ੍ਰਧਾਨ ਮੰਤਰੀ ਪਹੁੰਚ ਰਹੇ ਨੇ, ਪਰ ਇਸ ਵਾਰੀ ਉਹ ਮੋਹਾਲੀ ਹਵਾਈ ਅੱਡੇ 'ਤੇ ਨਹੀਂ ਉਤਰਨਗੇ। ਉਹਨਾਂ ਦਾ ਜਹਾਜ਼ ਸਿੱਧਾ ਉਦਘਾਟਨ ਵਾਲੀ ਥਾਂ 'ਤੇ ਲੈਂਡ ਕਰੇਗਾ। ਇਸ ਨਾਲ ਕਿਸਾਨਾਂ ਦੀ ਪ੍ਰਧਾਨ ਮੰਤਰੀ ਦਾ ਰਾਹ ਰੋਕਣ ਅਤੇ ਸੜਕਾਂ ਦੇ ਕਿਨਾਰੇ ਖੜ ਕੇ ਉਹਨਾਂ ਨੂੰ ਕਾਲੇ ਝੰਡੇ ਦਿਖਾਉਣ ਦੀ ਜਿਹੜੀ ਯੋਜਨਾ ਉਹ ਜ਼ਰੂਰ ਠੋਸੋ ਕੇ ਰਹਿ ਗਈ। ਹਾਲਾਂਕਿ ਕਿਸਾਨਾਂ ਨੇ ਵਿਰੋਧ ਕਰਨਾ ਹੋਵੇ ਤਾਂ ਕੋਈ ਨਾ ਕੋਈ ਤਰੀਕਾ ਲੱਭ ਹੀ ਲੈਂਦੇ ਨੇ। ਵੱਡੀ ਗਿਣਤੀ ਵਿੱਚ ਇਲਾਕੇ ਵਿੱਚ ਸੁਰੱਖਿਆ ਕਰਮੀ ਤੈਨਾਤ ਕਰ ਦਿੱਤੇ ਗਏ ਨੇ। ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਥਾਂ ਥਾਂ 'ਤੇ ਪੁਲਿਸ ਦੇ ਨਾਕੇ ਲੱਗੇ ਹੋਏ ਨੇ। ਪੰਡਾਲ ਜਿਹੜੇ ਦੇ ਵਿੱਚ ਇਹ ਪੂਰਾ ਪ੍ਰੋਗਰਾਮ ਹੋਣਾ ਹੈ ਅਤੇ ਉਹਦੇ ਆਲੇ ਦੁਆਲੇ ਦੇ ਏਰੀਏ ਨੂੰ ਡੌਗ ਸਕੁਐਡ ਅਤੇ ਐਂਟੀ ਸਾਬੋਤਾਜ ਟੀਮਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। 6 ਟੀਮਾਂ ਤੈਨਾਤ ਕੀਤੀਆਂ ਗਈਆਂ ਨੇ। ਪੰਜਾਬ ਅਤੇ ਦਿੱਲੀ ਪੁਲਿਸ ਸੁਰੱਖਿਆ ਪ੍ਰਬੰਧਾਂ ਦੀ ਨਿਗਰਾਨੀ ਰਲ ਮਿਲ ਕੇ ਕਰ ਰਹੀ ਹੈ। 2 ਕਿਲੋਮੀਟਰ ਦੇ ਘੇਰੇ ਨੂੰ ਨੋ ਫਲਾਇੰਗ ਜ਼ੋਨ ਐਲਾਨ ਦਿੱਤਾ ਗਿਆ। ਆਲੇ ਦੁਆਲੇ ਰਿਮੋਟ ਕੰਟਰੋਲ ਮਾਈਕਰੋ ਲਾਈਟ ਏਅਰਕ੍ਰਾਫਟ ਵਰਗੇ ਯੰਤਰ ਚਲਾਉਣ 'ਤੇ ਪਾਬੰਦੀ ਰਹੇਗੀ। ਹਥਿਆਰ ਅਤੇ ਗੋਲਾ ਬਾਰੂਦ ਲੈ ਕੇ ਚੱਲਣ 'ਤੇ ਵੀ ਰੋਕ ਲਾ ਦਿੱਤੀ ਗਈ ਹੈ ਅਤੇ ਪ੍ਰਧਾਨ ਮੰਤਰੀ 10 ਫੁੱਟ ਉੱਚੀ ਸਟੇਜ ਤੋਂ ਰੈਲੀ ਨੂੰ ਸੰਬੋਧਨ ਕਰਨਗੇ। ਸੋਮਵਾਰ ਤੋਂ ਹੀ ਕੈਂਸਰ ਹਸਪਤਾਲ 'ਤੇ ਹੈਲੀਪੈਡ ਨੂੰ ਪ੍ਰਧਾਨ ਮੰਤਰੀ ਦੇ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤੋਂ ਬਿਨਾਂ 400 ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਨੇ। ਨਿਊ ਚੰਡੀਗੜ੍ਹ ਦੇ ਆਸਪਾਸ ਪੈਂਦੇ ਪਿੰਡਾਂ ਨੂੰ ਸੈਂਕੜੇ ਸੁਰੱਖਿਆ ਮੁਲਾਜ਼ਮਾਂ ਨੇ ਘੇਰ ਰੱਖਿਆ। ਬੰਬ ਡਿਸਪੋਜ਼ਲ ਟੀਮ ਵੀ ਮੌਕੇ 'ਤੇ ਪਹੁੰਚ ਗਈ ਹੈ ਅਤੇ ਮੋਹਾਲੀ ਦੇ ਡੀਸੀ ਅਤੇ ਪੁਲਿਸ ਮੁਖੀ ਇੱਥੇ ਡੇਰੇ ਲਾ ਕੇ ਬੈਠੇ ਨੇ। ਹਾਲਾਂਕਿ ਪੂਰੇ ਬੰਦੋਬਸਤਾਂ ਦੀ ਦੇਖ ਰੇਖ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਆਪ ਕਰ ਰਹੇ ਨੇ। ਤੇ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ ਭਾਰਤ ਦੇ ਵਿੱਚ ਪਾਬੰਦੀ ਸ਼ੁਦਾ ਜਥੇਬੰਦੀ ਸਿੱਖਸ ਫਾਰ ਜਸਟਿਸ ਦੇ ਪ੍ਰਧਾਨ ਗੁਰਪਤਵੰਤ ਸਿੰਘ ਪੰਨੂ ਨੇ ਵੀਡੀਓ ਮੈਸੇਜ ਦੇ ਜ਼ਰੀਏ ਧਮਕੀ ਵੀ ਦਿੱਤੀ ਸੀ ਕਿ ਫਿਰੋਜ਼ਪੁਰ ਵਾਂਗ ਪੀਐਮ ਨੂੰ ਇੱਥੋਂ ਵੀ ਵਾਪਸ ਜਾਣਾ ਪਊਗਾ ਤੇ ਪੰਨੂ ਦੀ ਧਮਕੀ ਤੋਂ ਬਾਅਦ ਸੁਰੱਖਿਆ ਏਜੰਸੀਆਂ ਅਲਰਟ 'ਤੇ ਚੱਲ ਰਹੀਆਂ ਨੇ।
सोमवार को कांग्रेस के वलों विजिलेंस ब्यूरो के खिलाफ धरना दिता जाना सी, गिरफ्तारियों की पेशकश की जानी सी, पर उस तो पहला ही पंजाब कांग्रेस दो फाड़ दी सी। कार कांग्रेस भवन के अंदर जाने की इजाजत ना मिलने तो विधानसभा दे विच विरोधी धिर के लीडर प्रताप सिंह बाजवा भड़क उठे। हाले ये सारे लीडर कट्ठे ही हो रहे सी विजिलेंस दफ्तर के बाहर धरना देने दे लई, पर पहला ही कांग्रेस दे विच नवें कलेश की खबर कन्नी आ पई। विरोधी धिर के लीडर प्रताप सिंह बाजवा जदों धरने विच शामिल होने लई पंजाब कांग्रेस भवन पहुंचे तो नाराज होकर बेरंग वापस परत गए, क्योंकि उन्होंने लिए गेट नहीं खोलिया गया। बहुत चिर वह अपनी गड्डी दे विच बाहर ही बैठे रहे। थोड़ी देर बाद जो बाजवा पैदल तुर के गए तो छोटे दरवाजे राही दफ्तर विच दाखिल हो गए। दरवाजे ना खोलन बारे सुरक्षा मुलाजमान तो पुछया तो कोई जवाब नहीं आया, तो गुस्से विच प्रताप बाजवा कांग्रेस के लीडरां नूं मिले बिना ही वापस मुड़ गए। हालांकि बाद विच पुलिस मुलाजमान ने दस्या कि गेट खराब सी, पर वड्डा सवाल है कि बाकी लीडरां दीआं गड्डियां तां अंदर खड़ियां सन, तां बाजवा दी गड्डी वेले गेट किवें खराब हो गया। सूबा प्रधान राजा वड़िंग ने अमरिंदर सिंह राजा वड़िंग ने कहा कि प्रताप सिंह बाजवा किसी नाल नाराज नहीं हन। वड़िंग ने इल्जाम लाया कि इत्थे वी इह जिहड़े मुलाजम हैगे ने उह सरकार दे इशारे ते कम कर रहे ने, क्योंकि जदों राजा वड़िंग नूं खबर मिली तां तुरंत उह मौके ते पहुंच गए ते उन्होंने जिहड़े मुलाजम ने उन्हां नूं काफ़ी ताड़िया ते इस दे पिछे सरकार नूं ही दस्सिया। ते कांग्रेस दी जिहड़ी कार पार्किंग नूं लै के लड़ाई होई है उस ते पंजाब दे कैबिनेट मंत्री ते आम आदमी पार्टी दे लीडर डॉक्टर इंद्रजीत सिंह निज्जर ने तंज कसिया है, चुटकी लई है। कहिंदे घट्टो घट्ट अजिहे मौकियां ते कांग्रसियां नूं इकजुटता दा प्रगटावा जरूर करना चाहीदा है। जदों उह इक रोस मुजाहरा करन जा रहे सी, कहिंदे भावें सरकार जां विजिलेंस अपने ढंग नाल अपना काम कर रही है, सही काम कर रही है, पर जे किसी नूं 100-200 मीटर चलना पै भी जावे तां इह उहदे शरीर लई लाभदायक ही हुंदा है। निज्जर ने इह वी कहा कि पिछले सरकार दे विच समें दे विच जो भी बेनियमियां होईयां ने उहनां दा इक इक रुपईए दा हिसाब साडी सरकार लवेगी। सरकार निजी रंजिश तहत किसी दे खिलाफ कोई कारवाई नहीं करेगी। रिकॉर्ड दे विच जो गड़बड़ी सामने आएगी उसकी जांच असीं कर रहे हां ते उस दी सज़ा दोषियों नूं दित्ती ही जाऊगी। उधर श्रोमणी अकाली दल नूं झटके ते झटका लग रहा है। हुण अकाली दल बादल नूं झटका हरियाणा तो मिलिया है, जदों कई सीनियर लीडरां ने पार्टी तो अस्तीफे दे के वक्खरा अकाली दल हरियाणा बना लिया। पार्टी के सीनियर लीडरां ने करनाल दे विच इक मीटिंग करके अपनी नवीं जथेबंदी श्रोमणी अकाली दल हरियाणा राज दा गठन कर लिया। करनाल स्थित डेरा कार सेवा गुरुद्वारे दे विच आयोजित प्रोग्राम दे विच वक्खरी जथेबंदी बनाउण दा ऐलान किया गया। 5 मैंबरी कमेटी भी बना दिती गई है। छेती ही वड्डा सम्मेलन करके कार्यकारिणी दा ऐलान भी किया जाऊगा। अकाली दल तो बागी होए जिहड़े लीडर ने उहनां दे नाम गुरमीत सिंह, भुपेंद्र सिंह संध ते इस दे नाल ही बीबी रविंदर कौर, कवलजीत सिंह अजराणा अते सुखदेव सिंह गोविंदगढ़, इन्हां दे नाल नाल होर भी वख वख जिलों के जिहड़े प्रतिनिधि ने वह मौजूद ने। इन्हां लीडरां ने सुखबीर बादल अते प्रकाश सिंह बादल के खिलाफ जम के हमले बोले ते कहा कि श्रोमणी अकाली दल विच परिवारवाद पूरी तरह दे नाल हावी है। पार्टी दे नाल SGPC ते भी बादल परिवार कहिंदे काबिज हो चुके हैं, जिस करके अज अकाली दल खत्म होने की कगार ते है। अपने हरियाणे दे सिखां दी होंद बनाउण वास्ते, अपना घर बनाउण वास्ते श्रोमणी अकाली दल हरियाणा स्टेट अज बना रहे हैं। तो मैं अपने प्रेस वाले वीरां दे राही सारे हरियाणा दे विच वसदे अपने सिखां नूं इह अपील करना चाहुंदा कि आपां इक झंडे थल्ले आ के अपनी कौम दे मसले, अपनी पग दे मसले, अपने हरियाणे दे मसले जिहड़े आपां हल कर सकने आ, सारिआं नूं खुल्ला सद्दा दिंदे आ। आपां सारे जिलिआं दे विच जा के मीटिंगां करके एक वड्डा इकट्ठ तरीक असीं तुहानूं आप जी नूं बाद च दस दिंदे आ कि इत्थे ही गुरद्वारा साहब दे विच हरियाणे दे सिखां दा बहुत वड्डा इकट्ठ करके असीं अपनी पार्टी दे अहुदेदारां नाल ऐलान करांगे। अज अहुदेदार सारे आ के श्रोमणी अकाली दल जिहड़ा परिवारवाद, जिहड़ा परिवारवाद है उह तों छुटकारा पाउण लई हरियाणे दे आगूआं ने सहिम फैसला कीता है ਵੀ ਬਾਦਲ ਤੋਂ ਛੁਟਕਾਰਾ ਪਾਉਣ ਲਈ ਹਰਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਰਿਆਣਾ ਸਟੇਟ ਬਣਾਉਣਾ ਹੈ। उधर पंजाब दे विच तां श्रोमणी अकाली दल विच विरोधी सुरां दिनों दिन तेज हुंदियां ही जा रहियां ने। पार्टी दा इक धड़ा बादल परिवार दी प्रधानगी नूं नहीं चाहुंदा। एक दिन पहलां ही झूंदा कमेटी दे चेयरमैन इकबाल सिंह झूंदा ने भी लीडरशिप उत्ते लुटेरे ते चापलूसा नूं पार्टी विच भर्ती करन दा दोष लाया सी। शुभदीप सिंह सिद्धू मूसेवाले दे कतल नूं पूरे 85 दिन होण लगे ने ते जदों ऐतवार नूं सिद्धू मूसेवाले दे मापिआं ने संघर्ष विड्ढण दा ऐलान कीता सी सरकार नूं हफ्ते दा अल्टीमेटम दे के, उस दरमियान लोक वड्डी
ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸਨ ਤੇ ਇੱਕ ਸਿੱਧੂ ਮੂਸੇ ਵਾਲੇ ਦੇ ਪ੍ਰਸ਼ੰਸਕ ਨੇ ਜਿਹੜੇ ਉਹ ਗੁਰਮੀਤ ਸਿੰਘ ਵੀ ਪਹੁੰਚੇ ਜਿਹੜੇ ਕਿ ਕਲਾਕ੍ਰਿਤੀਆਂ ਵੀ ਬਣਾਉਂਦੇ ਨੇ ਰਬੜ ਦੇ ਨਾਲ ਇਹ ਵੱਖ-ਵੱਖ ਚੀਜ਼ਾਂ ਬਣਾਉਂਦੇ ਨੇ ਪਿੰਡ ਬੁਰਜਰਾਠੀ ਦੇ ਗੁਰਮੀਤ ਸਿੰਘ ਨੇ 911 ਟਰੈਕਟਰ ਬਣਾਇਆ ਹੈ ਸਿੱਧੂ ਮੂਸੇ ਵਾਲੇ ਦਾ ਪਸੰਦੀਦਾ ਟਰੈਕਟਰ ਸੀ ਅਤੇ ਸਿੱਧੂ ਮੂਸੇ ਵਾਲਾ ਜਦੋਂ ਗੁਰਮੀਤ ਸਿੰਘ ਦੇ ਕਲਾ ਕੇਂਦਰ ਤੇ ਪਹੁੰਚਿਆ ਸੀ ਤਾਂ ਉਸਨੇ ਇੱਛਾ ਵੀ ਜਤਾਈ ਸੀ ਕਿ ਉਹ 911 ਟਰੈਕਟਰ ਦਾ ਮਾਡਲ ਜ਼ਰੂਰ ਰਬੜ ਦੀਆਂ ਚੱਪਲਾਂ ਦੇ ਨਾਲ ਬਣਾਉਣ ਤੇ ਐਤਵਾਰ ਨੂੰ ਗੁਰਮੀਤ ਸਿੰਘ ਨੇ ਚੱਪਲਾਂ ਤੋਂ ਤਿਆਰ ਕੀਤਾ 911 ਟਰੈਕਟਰ ਦਾ ਮਾਡਲ ਹੈ ਜਿਹੜਾ ਉਹ ਮਾਤਾ ਪਿਤਾ ਨੂੰ ਭੇਂਟ ਕੀਤਾ ਹੈ ਤੇ ਨਾਲ ਹੀ ਗੁਰਮੀਤ ਨੇ ਕਿਹਾ ਕਿ ਮੈਂ ਆਪਣਾ ਵਾਅਦਾ ਜਿਹੜਾ ਸਿੱਧੂ ਦੇ ਨਾਲ ਕੀਤਾ ਸੀ ਉਹ ਪੂਰਾ ਕੀਤਾ ਹੈ ਹਵੇਲੀ ਦੇ ਵਿੱਚ ਆ ਕੇ ਬਹੁਤ ਦੁਖੀ ਹੋਇਆ ਕਿਉਂਕਿ ਬੜੇ ਚਾਵਾਂ ਦੇ ਨਾਲ ਉਸ ਨੌਜਵਾਨ ਨੇ ਹਵੇਲੀ ਬਣਾਈ ਸੀ ਪਰ ਇੱਥੇ ਰਹਿਣ ਦਾ ਉਹਨੂੰ ਮੌਕਾ ਨਹੀਂ ਮਿਲਿਆ ਨਾਲ ਹੀ ਮੰਗ ਵੀ ਕੀਤੀ ਹੈ ਸਰਕਾਰ ਤੋਂ ਕਿ ਛੇਤੀ ਹੀ ਸਿੱਧੂ ਮੂਸੇ ਵਾਲੇ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਪੰਜਾਬ ਦੀ ਰੋਪੜ ਜੇਲ੍ਹ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਯੂਪੀ ਦੇ ਗੈਂਗਸਟਰ ਤੇ ਸਿਆਸਤਦਾਨ ਮੁਖਤਾਰ ਅੰਸਾਰੀ ਨੂੰ ਮਿਲੇ ਵੀਆਈਪੀ ਟ੍ਰੀਟਮੈਂਟ ਨੂੰ ਲੈ ਕੇ ਪੰਜਾਬ ਦੀ ਸਿਆਸਤ ਪਹਿਲਾਂ ਹੀ ਪੱਕੀ ਹੋਈ ਹੈ ਤੇ ਹੁਣ ਅੰਸਾਰੀ ਦੇ ਪੁੱਤ ਅਬਾਸ ਅੰਸਾਰੀ ਦੇ ਪੰਜਾਬ 'ਚ ਲੁਕੇ ਹੋਣ ਦੀ ਵੱਡੀ ਖਬਰ ਮਿਲੀ ਹੈ ਯੂਪੀ ਪੁਲਿਸ ਅਬਾਸ ਨੂੰ ਫੜਨ ਲਈ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੀ ਹੈ ਲਖਨਊ ਪੁਲਿਸ ਨੂੰ ਸ਼ੱਕ ਹੈ ਮੁਖਤਾਰ ਅੰਸਾਰੀ ਦਾ ਮੁੰਡਾ ਪੰਜਾਬ ਦੇ ਵਿੱਚ ਹੀ ਲੁਕਿਆ ਹੋਇਆ ਹੈ ਲਖਨਊ ਦੀ ਅਦਾਲਤ ਨੇ ਆਰਮਸ ਲਾਇਸੈਂਸ ਦੇ ਵਿੱਚ ਗੜਬੜੀ ਕਰਨ ਦੇ ਮਾਮਲੇ ਵਿੱਚ ਅਬਾਸ ਅੰਸਾਰੀ ਦੇ ਖਿਲਾਫ਼ ਵਾਰੰਟ ਕੱਢਿਆ ਹੋਇਆ ਯੂਪੀ ਪੁਲਿਸ ਨੂੰ ਅਬਾਸ ਅੰਸਾਰੀ ਦੀ ਜਿਹੜੀ ਲੋਕੇਸ਼ਨ ਹੈ ਉਹ ਪੰਜਾਬ ਦੀ ਮਿਲੀ ਹੈ ਤੇ ਇਸ ਦੇ ਲਈ ਪੰਜਾਬ ਪੁਲਿਸ ਨੂੰ ਤੁਰੰਤ ਸੂਚਿਤ ਕਰ ਦਿੱਤਾ ਗਿਆ ਲਗਾਤਾਰ ਰੇਡ ਹੋ ਰਹੀ ਹੈ ਪਰ ਹਾਲੇ ਤੱਕ ਅਬਾਸ ਹੈ ਜਿਹੜਾ ਉਹ ਪੁਲਿਸ ਦੇ ਹੱਥੀ ਨਹੀਂ ਚੜਿਆ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਕੇਸ ਦੀ ਸੁਣਵਾਈ ਮੋਹਾਲੀ ਦੇ ਵਧੀਕ ਸੈਸ਼ਨ ਜੱਜ ਦੀ ਅਦਾਲਤ ਵਿੱਚ ਹੋਈ ਤੇ ਅਦਾਲਤ ਨੇ ਕੇਸ ਦੀ ਅਗਲੀ ਸੁਣਵਾਈ 7 ਨਵੰਬਰ ਤੇ ਪਾ ਦਿੱਤੀ ਹੈ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮਜੀਠੀਆ ਨੇ ਕਿਹਾ ਕਿ ਘਪਲੇ ਦੇ ਵਿੱਚ ਫਸੇ ਲੀਡਰਾਂ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕਦਿਆਂ ਉਹਨਾਂ ਕਿਹਾ ਦਿੱਲੀ ਦੀ ਸਰਕਾਰ ਤੇ ਕਿ ਜੇ ਸ਼ਰਾਬ ਨੀਤੀ ਠੀਕ ਸੀ ਤਾਂ ਇਸ ਨੂੰ ਵਾਪਸ ਲੈਣ ਦੀ ਲੋੜ ਕਿਉਂ ਪਈ ਉਧਰ ਪੰਜਾਬ ਸਰਕਾਰ ਭ੍ਰਿਸ਼ਟਾਚਾਰੀਆਂ ਦੇ ਖਿਲਾਫ਼ ਸਖ਼ਤ ਫੈਸਲੇ ਲਗਾਤਾਰ ਲੈ ਰਹੀ ਹੈ ਤੇ ਹੁਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਖਿਲਾਫ਼ ਮਾਨ ਸਰਕਾਰ ਨੇ ਸਖ਼ਤ ਫੈਸਲਾ ਲਿਆ ਹੈ GNDU ਦੀ ਟੀਚਰ ਯੂਨੀਅਨ ਨੇ ਸੂਬਾ ਸਰਕਾਰ ਨੂੰ ਸ਼ਿਕਾਇਤ ਕੀਤੀ ਸੀ ਜਿਸ ਤੋਂ ਬਾਅਦ ਸਰਕਾਰ ਨੇ ਵਿਜੀਲੈਂਸ ਬਿਊਰੋ ਦੇ IG ਮਨਮੋਹਨ ਸਿੰਘ ਨੂੰ ਕਾਰਵਾਈ ਦੀ ਜ਼ਿੰਮੇਵਾਰੀ ਸੌਂਪੀ ਹੈ ਦਰਅਸਲ ਟੀਚਰ ਐਸੋਸੀਏਸ਼ਨ ਨੇ ਕੁਝ ਸਮੇਂ ਪਹਿਲਾਂ ਭਰੀਆਂ ਗਈਆਂ ਪੋਸਟਾਂ ਤੇ ਸਵਾਲ ਚੁੱਕੇ ਸਨ ਤੇ ਇਲਜ਼ਾਮ ਲਾਇਆ ਸੀ ਕਿ VC ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ ਸੀਨੀਅਰ ਪੋਸਟਾਂ ਤੇ ਆਪਣੇ ਕੁਝ ਖਾਸ ਲੋਕਾਂ ਨੂੰ ਬਿਠਾਇਆ ਗਿਆ ਹੈ ਜਦਕਿ ਸੀਨੀਅਰ ਪ੍ਰੋਫੈਸਰਾਂ ਨੂੰ ਅਧਿਆਪਕਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੈ ਯੋਗਤਾ ਦੇ ਮੁਤਾਬਕ ਭਰਤੀਆਂ ਨਹੀਂ ਕਰੀਆਂ ਗਈਆਂ ਐਸੋਸੀਏਸ਼ਨ ਨੇ VC ਦੀ ਕਾਬਲੀਅਤ ਤੇ ਵੀ ਸਵਾਲ ਚੁੱਕੇ ਨੇ 2017 ਦੇ ਵਿੱਚ ਜੋ ਕੈਪਟਨ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਡਾਕਟਰ ਜਸਪਾਲ ਸਿੰਘ ਨੇ VC ਵਜੋਂ ਅਹੁਦਾ ਸੰਭਾਲਿਆ ਸੀ ਪਿਛਲੇ ਦਿਨੀ ਦੂਜਾ ਵਿਆਹ ਕਰਵਾਉਣ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਆਪਣੇ ਸਾਥੀਆਂ ਤੋਂ ਔਖੇ ਨੇ ਜਿਨ੍ਹਾਂ ਨੇ ਪਿੱਠ ਦਿਖਾਈ ਮੁਸ਼ਕਿਲ ਸਮੇਂ ਦੇ ਵਿੱਚ ਪਠਾਨ ਮਾਜਰਾ ਨੇ ਚੇਤਾਵਨੀ ਦਿੱਤੀ ਹੈ ਕਿ ਮੇਰੇ ਨਾਲ ਜੋ ਵੀ ਹੋਇਆ ਉਹ ਕਿਸੇ ਨਾਲ ਵੀ ਹੋ ਸਕਦਾ ਹੈ ਮੇਰੀ ਅਸ਼ਲੀਲ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਹੁਣ ਪਠਾਨ ਮਾਜਰਾ ਨੇ ਦਿੱਤੀ ਹੈ ਪਠਾਨ ਮਾਜਰਾ ਨੇ ਕਿਹਾ ਕਿ ਪਾਰਟੀ ਪ੍ਰਧਾਨ MLA ਤੇ ਲੀਡਰਾਂ ਸਮੇਤ ਹੋਰ ਕਈ ਲੋਕ ਨੇ ਜਿਹੜੇ ਮੇਰਾ ਸਾਥ ਨਹੀਂ ਦੇ ਰਹੇ ਕਿ ਮੇਰਾ ਕੋਈ ਕਰੀਅਰ ਨਹੀਂ ਹੈ ਮੇਰੀ ਪਤਨੀ ਨੇ ਜੋ ਮੇਰੇ ਨਾਲ ਕੀਤਾ ਉਸ ਦੇ ਨਾਲ ਹੀ ਮੈਂ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਕਰਨ ਵਾਲੇ ਸਾਰੇ ਲੋਕਾਂ ਨੂੰ ਅਦਾਲਤ ਵਿੱਚ ਲੈ ਕੇ ਜਾਵਾਂਗਾ ਜੋ ਮੇਰੇ ਨਾਲ ਹੋਇਆ ਉਹ ਕਿਸੇ ਨਾਲ ਵੀ ਹੋ ਸਕਦਾ ਹੈ ਪਠਾਨ ਮਾਜਰਾ ਨੇ ਕਿਹਾ ਕਿ ਕੈਨੇਡਾ ਇੰਗਲੈਂਡ ਸਮੇਤ ਕਿਸੇ ਵੀ ਮੁਲਕ ਦੇ ਵਿੱਚ ਜਿੱਥੇ ਵੀ ਕੋਈ ਬੈਠਾ ਹੈ ਮੇਰੀ ਵੀਡੀਓ ਨੂੰ ਸਾਂਝੀ ਕਰ ਰਿਹਾ ਹੈ ਮੈਂ ਉਸ ਦੇ ਖਿਲਾਫ਼ ਕਾਰਵਾਈ ਕਰਾਵਾਂਗਾ ਪਠਾਨ ਮਾਜਰਾ ਨੇ ਕਿਹਾ ਕਿ ਮੈਂ ਦਿਲ ਦੇ ਨਾਲ ਰਿਸ਼ਤਾ ਨਿਭਾਇਆ ਸੀ ਤੇ ਹੁਣ ਮੈਂ ਦਿਲ ਦੇ ਨਾਲ ਦੁਸ਼ਮਣੀ ਵੀ ਨਿਭਾਵਾਂਗਾ ਬੁਲੇਟਿਨ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਹਾਦਸਿਆਂ ਦੀਆਂ ਕੁਝ ਖਬਰਾਂ ਤੁਹਾਨੂੰ ਦੱਸ ਦਿੰਦੇ ਹਾਂ ਦਸੂਹਾ ਤੋਂ ਖਬਰ ਹੈ ਜਿੱਥੇ ਤੜਕੇ ਸੋਮਵਾਰ ਨੂੰ 8 ਵਜੇ ਓਵਰ ਬ੍ਰਿਜ ਤੇ ਗੁਰਦੁਆਰਾ ਸਿੰਘ ਸਭਾ ਮਿਆਣੀ ਰੋਡ ਨੇੜੇ ਇੱਕ ਸੜਕ ਹਾਦਸਾ ਵਾਪਰਿਆ ਤੇ ਮੋਟਰਸਾਈਕਲ ਸਵਾਰ ਵਿਦਿਆਰਥੀਆਂ ਦੀ ਦਰਦਨਾਕ ਮੌਤ ਹੋ ਗਈ 3 ਵਿਦਿਆਰਥੀਆਂ ਦੀ ਮੌਤ ਹੋਈ ਹੈ ਇੱਕ ਗੰਭੀਰ ਜ਼ਖਮੀ ਹੈ ਮ੍ਰਿਤਕ ਵਿਦਿਆਰਥੀਆਂ ਦੀ ਪਛਾਣ ਨਵਦੀਪ ਪ੍ਰਭਦੀਪ ਸਕੇ ਭਰਾ ਤੇ ਇੱਕ ਸੁਭਾਸ਼ ਵਜੋਂ ਹੋਈ ਹੈ ਰੋਹਿਤ ਗੰਭੀਰ ਜ਼ਖਮੀ ਹੋ ਗਿਆ ਇਹ ਸਾਰੇ DAV ਬਲੱਗਣਾ ਸਕੂਲ ਦੇ ਵਿਦਿਆਰਥੀ ਸਨ ਮੋਟਰਸਾਈਕਲ ਤੇ ਸਵੇਰੇ ਸਕੂਲ ਜਾ ਰਹੇ ਸਨ ਗਲਤ ਪਾਸਿਓਂ ਆ ਰਹੇ ਟਰੱਕ ਦੀ ਲਪੇਟ ਵਿੱਚ ਆ ਗਏ ਪੁਲਿਸ ਨੇ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਕਪੂਰਥਲਾ ਤੋਂ ਖਬਰ ਹੈ ਜਿੱਥੇ ਥਾਣਾ ਸੁਲਤਾਨਪੁਰ ਲੋਧੀ ਅਧੀਨ ਪੈਂਦੇ ਪਿੰਡ ਝੱਲ ਲਈ ਵਾਲਾ ਦੇ 220 KV ਸਬਸਟੇਸ਼ਨ ਪਾਵਰ ਗ੍ਰਿਡ ਦੇ ਵਿੱਚ ਜੇਈ ਵਜੋਂ ਤੈਨਾਤ ਮੁਲਾਜ਼ਮ ਨੇ ਖੁਦਕੁਸ਼ੀ ਕਰ ਲਈ ਹੈ ਐਸਆਈ ਜੋਗਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਜੇਈ ਤਰਸੇਮ ਲਾਲ ਕੁਲਾਰਾ ਕਲਾਂ ਤਹਿਸੀਲ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ 16 ਅਗਸਤ ਨੂੰ ਸ਼ਾਮ 4 ਵਜੇ ਉਸਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਰਿਹਾ ਪਰ ਆਖਿਰਕਾਰ ਉਸਦੀ ਮੌਤ ਹੋ ਗਈ ਹੈ ਪੁਲਿਸ ਨੂੰ ਮ੍ਰਿਤਕ ਕੋਲੋਂ ਸੁਸਾਈਡ ਨੋਟ ਵੀ ਮਿਲਿਆ ਹੈ ਉਸ ਵਿੱਚ 40 ਲੱਖ ਰੁਪਏ ਦੀ ਐਂਟਰੀ ਦੀ ਗੱਲ ਕਹੀ ਗਈ ਹੈ ਦੋ ਅਫਸਰਾਂ ਦੇ ਨਾਂ ਵੀ ਲਿਖੇ ਗਏ ਨੇ
पुलिस मुताबिक मृतक जेईनी मौत तो पहला हस्पताल तो एक वीडियो जारी करके उन्होंने अफसरां दे नाम भी लए सी जिन्होंने उसनों खुदकुशी दे लई मजबूर किया, यानी कि जेई ने कुछ अफसरां तो तंग आके एक कदम चुकया है। उसने दोष लाया सी कि अफसरां दे वल्लों उसनों मानसिक तौर ते परेशान किया जा रहा है। उसके खाते विच 40 लख रुपये की एंट्री भी हुई, इलाके दे विच ट्रांसफर चोरी होया वह भी उसके खाते दे विच पा दिता गया, जिस करके वह मानसिक तौर पर परेशान रहिंदा सी। दरअसल अजिहे बहुत सारे मामले हुंदे ने जदों वड्डे अफसर घपला करदे ने पर छोटे मुलाजमान अक्सर ही फसा देंदे ने। वड्डियां जिहड़ियां मच्छियां ने वह तो बच जांदियां ने पर छोटियां नूं सिस्टम निगल लैंदा है। भारत वल्लों कणक की दरामद मुड़ शुरू करन दीआं खबरां दे दरमियान भारत सरकार ने स्पष्ट किया है कि हाले सरकार दे वल्लों कणक दरामद करन दी कोई योजना नहीं है। हाले तां मुल्क दे कोल अपने लोकां दीआं लोड़ां नूं पूरा करन दे लई ही लोड़ींदा स्टाक है, बाहर भेजण दे लई कुछ नहीं है। दरअसल एक मीडिया रिपोर्ट दे विच दावा कीता गया सी कि भारत आउण वाले समें दे विच कणक दी दरामद शुरू कर सकदा है जिहड़ी कि पिछले कुछ महीने पहला बंद की गई सी। पंजाब दीआं खास खबरां दे खास बुलेटिन दे विच तुहाडे सब तों इजाजत चाहुंदे आं, धन्नवाद।